थी महंगा मरचानिया। हाँ जी, जस कल बात दे सारे दर्शकों का बहुत बहुत स्वागत है। सारे अरविंद कौर दी प्यार परी सत श्री अकाल जी। बिल्कुल 2020 दे विच पहली बारी मिल रहे हैं। सो बहुत बहुत वधाइयां नवे साल दियां, और एक रौनक जी मन विच हैगी है। आई होप वो सारे तक पहुँचे और थोड़ी जड़ी हैगी है वो मेरे तक पहुँचे कि एक खास तौर पर बड़ा चुलबुला जा गाना जिहड़ी मेरी बैक ऑफ द माइंड चली जा रहा। सो वो गाना किसी ने सुने लहंगा, वो लगातार मेरे मन में चली जा रहा, बट दैट इज़ अ सैपरेट थिंग। होपफुली असी उन्हें सुन भी सकेंगे। दीपक जी सुखा सानू यू नो मेहरबानी करेंगे तो सानू सारे कट्ठे सुना देंगे। सारे ने तुसी सुनिया होना पर समहाओ कहते ना कोई ऐसा गाना जिहड़ा कि नोटी जिहा होए और बिल्कुल इट्स अ वेरी रोमांटिक सोंग। थोड़ा जिहा रिग्रेस्ट भी हैगा कि यू नो बट समहाओ मेरे चली जा रहे हो दिमाग दे विच। बट अज दी गल असी सिंस वन वीक 2020 दे विच अगे असी पहुँच चुके हैं, मतलब यू ऑलरेडी इन 2020। सो रिफ्लैक्शंस काफ़ी हो चुकी हैं कि पिछला साल कैसा निकलिया। हुण सारी गल हैगी है इंटेंशनस की। रेजोल्यूशनस की रेपूटेशन बड़ी खराब है। हर साल रेजोल्यूशनस बनाते हैं, बड़ी बारी कहते हैं जी पूरे नहीं होंगे, यू नो ओदी कुछ सालों तो ऐसा हो चुका है कि सारे रेजोल्यूशनस बनाते भी ने पर टुटते भी ने। सो कुछ देर तो यह गल एक यू नो चली हुई है कि रेजोल्यूशनस की जगह असी इंटेंशनस क्लीयर करिए। इंटेंशनस और रेजोल्यूशनस के विच फर्क की है? इंटेंशनस कहन के हिसाब न यह है कि तुसी एक मोटा मोटा जर्नी की गल करो, एक प्रोसैस की गल करो, एक मन की थॉट की गल करो, और गोल जिहड़ा है वो थोड़ा मतलब जो भी तुसी चाह रहे हो गोल होए पर थोड़ा फोकस गोल ते ना होए, तुसी उस प्रोसेस ते होए। जिवें फॉर एग्जाम्पल कोई कहे कि मैं ड्रिंक कट करनी है, यू नो वन ऑफ द बेसिक जिहड़ियां रेजोल्यूशन साल तो पहले बड़ी दुनिया करती है कि नहीं नहीं इस साल मैं ना कट पीना है। ओके कहंदे ने कि रेजोल्यूशन होएगा आई वोंट ड्रिंक दिस ईयर, पूरा ही नहीं हुंदा। बट अगर तुसी कहो इंटेंशंस देखो कि हाँ इस साल हर रोज़ मैं जो सवेरे उठांगा तो मैं एक हेल्दी लिविंग हेल्दी लाइफ बारे सोचांगा तो कमिट करांगा कि मैं एक अच्छा हेल्दी लाइफ बितावा। सो ये फर्क हैगा उहदे विच कि प्रोसेस तुसी हेल्दी लाइफ वाल जो करोगे कि हाँ मेरी बॉडी बैटर डिजर्व करती है, कुछ गलत अपनी बॉडी दे विच मैं नहीं पावांगा, अच्छी डाइट करांगा, अच्छी वो करांगा, जो गुड हेल्दी लाइफ एक मेन जर्नी होए वो सारा कुछ ही आ जाएगा। एंड फिर वो जिहड़ा कहिंदे ने कि गोल है तुहाडा वो भी अचीव हो जाएगा। पर तुसी जो बहुत ज़्यादा फोकस गोल ते करदे हो तो कई बारी वो नहीं पूरे चढ़ती। और रिसर्चर्स कहिंदे ने कि 70% लोग जो कोई रेजोल्यूशन बनाते ने और क्योंकि वो हर साल वो ही रेजोल्यूशन बना रहे होंगे वेट लॉस यू नो एक्सरसाइज मोर, तो फिर वो पूरे नहीं होंगे तो वह बनाना छोड़ देंगे या बड़े बेदिले बनाते हैं। बनाते तो हैं पर फिर वो फेल होने के डर तो हफ्ते बाद ही खत्म, पहला हफ्ता दूसरा हफ्ता चल रहा है उस तो बाद वो खत्म हो जाते हैं, फिजल आउट हो जाते हैं। सो इस पिछे ट्रेंड ये है कि इंटेंशनस बनाओ इंटेंशनस, और फिर उन्होंने असी हूँ अज जरूर गल करांगे। ज़्यादा फर्क नहीं है, जो भी तुसी 2020 दे बारे सोचा है भावें उस सैल्फ बारे सोचा है, परिवार बारे सोचा, अपने किसी यू नो लवड वन बारे सोचा, या फिर इन जनरल थोड़ी इंटेंशनस की है कि हे वाहगुरु मतलब मैं देखना चाहती हाँ कि संसार विच की होए, हेट्रेड कटे, एक दूजे तो वैरी कट होन लोग। आई अंडरस्टैंड कि माहौल बहुत माड़ा है इस वेले, यू नो सारे पोलिटिकली सोशली सारा कुछ माहौल बड़ा माड़ा है, पर जब तक असी इंटेंशनस गुड नहीं रखांगे तो वो किस तरह असी अगे वधांगे, क्योंकि वाकई ये होर इन्ना ज़्यादा इंपॉर्टेंट शायद कभी नहीं सी, पर इस साल ये बहुत इंपॉर्टेंट है कि असी गुड इंटेंशनस की जिवें असी पहले भी गल करते हैं थॉट्स के विच बड़ी पावर है। सो सारे दे सारे मिलके अगर असी गुड इंटेंशनस का एक कहते हैं ना कि परेड लैके जाइए तो फर्क तो पेगा।
ਕੀ ਕਹਿੰਦੇ ਹੋ ਤੁਸੀਂ, ਜ਼ਰੂਰ ਮੈਨੂੰ ਦੱਸਿਓ। ਐਂਡ ਅੱਜ ਜ਼ਰੂਰ ਤੁਸੀਂ ਜੋ ਵੀ ਤੁਹਾਨੂੰ ਸਮਝ ਆਉਂਦੀ ਹੈ, ਇੰਟੈਂਸ਼ਨਸ, ਰੈਜ਼ੋਲਿਊਸ਼ਨਸ, ਕਮਿਟਮੈਂਟਸ, ਜੋ ਵੀ ਤੁਸੀਂ 2020 ਬਾਰੇ ਸੋਚ ਰਹੇ ਹੋ, ਵਟ ਡੂ ਯੂ ਕੇਅਰ ਅਬਾਊਟ ਦਿਸ ਈਅਰ, ਮਤਲਬ ਕਿਸ ਚੀਜ਼ ਬਾਰੇ ਤੁਹਾਡਾ ਧਿਆਨ ਜਾ ਰਿਹਾ ਕਿ ਨਹੀਂ ਇਸ ਸਾਲ ਇਹ ਹੋਣਾ ਚਾਹੀਦਾ। ਜਿਵੇਂ ਮੈਂ ਪਹਿਲੇ ਕਿਹਾ, ਸੈਲਫ, ਪਰਿਵਾਰ, ਸੋਸ਼ਲੀ, ਕਮਿਊਨਿਟੀ ਵੱਲ, ਦੇਸ਼ ਵੱਲ, ਵਰਲਡ ਵੱਲ, ਕੁਛ ਵੀ ਉਹ ਜ਼ਰੂਰ ਸ਼ੇਅਰ ਕਰੋ। ਐਂਡ ਇੱਕ ਹੋਰ ਟਵਿਸਟ ਵੀ ਹੈ ਕੁਐਸਚਨ ਦੇ ਵਿੱਚ ਕਿ ਤੁਸੀਂ ਚਾਹੋ ਅਗਰ ਤਾਂ ਤੁਹਾਡੇ ਲਵਡ ਵਨ ਵਾਸਤੇ, ਜਿਵੇਂ ਕਿ ਜਿਹਦੇ ਨਾਲ ਤੁਸੀਂ ਕਾਫੀ ਸਮਾਂ ਸ਼ੇਅਰ ਕਰਦੇ ਹੋ, ਤੁਹਾਡੇ ਬੱਚੇ ਹੋ ਸਕਦੇ ਹੈ, ਤੁਹਾਡੇ ਸਪਾਊਸ ਹੋ ਸਕਦੇ, ਪਾਰਟਨਰ ਹੋ ਸਕਦਾ ਹੈ, ਬੋਏਫ੍ਰੈਂਡ, ਗਰਲਫ੍ਰੈਂਡ ਹੋ ਸਕਦਾ ਹੈ, ਪੇਰੈਂਟ ਹੋ ਸਕਦਾ ਹੈ, ਕਿ ਯੂ ਨੋ ਤੁਸੀਂ ਕਾਫੀ ਟਾਈਮ ਉਹਨਾਂ ਨਾਲ ਸ਼ੇਅਰ ਕਰਦੇ ਹੋ, ਉਸ ਬੰਦੇ ਬਾਰੇ, ਕਿਸੇ ਇੱਕ ਬਾਰੇ ਉਹਦਾ ਨਾਮ ਲੈ ਕੇ ਕਿ ਮੈਂ ਚਾਹੁੰਦਾ ਕਿ ਫਲਾਣੇ ਬੰਦਾ ਉਹਦਾ ਰੈਜ਼ੋਲਿਊਸ਼ਨ ਜਾਂ ਉਹਦੀ ਇੰਟੈਂਸ਼ਨ ਇਸ ਸਾਲ ਦੀ 2020 ਦੀ ਇਹ ਹੋਵੇ। ਮਤਲਬ ਤੁਸੀਂ ਕਿਸੇ ਹੋਰ ਵਾਸਤੇ ਵੀ ਸੋਚ ਰਹੇ ਹੋ ਕਿ ਮੈਂ ਚਾਹੁੰਦਾ ਕਿ ਉਹ ਇੰਜ ਹੋਏ। ਸੋ ਆਪਣਾ ਵੀ ਦੱਸਣਾ, ਇੱਕ ਲਵਡ ਵਨ ਬਾਰੇ ਵੀ ਦੱਸਣਾ। ਸੋ ਜਿਹੜਾ ਜਿਹਾ ਟਵਿਸਟ ਹੈ ਕੁਐਸਚਨ 'ਚ, ਜ਼ਰੂਰ ਆਈ ਐਮ ਹੋਪਿੰਗ ਤੁਸੀਂ ਸਾਰੇ ਕਾਲ ਕਰੋਗੇ। ਐਂਡ ਲੈਟਸ ਸਟਾਰਟ, ਬਿਫੋਰ ਡੂਇੰਗ ਐਨੀਥਿੰਗ ਐਲਸ, ਲੈਟ ਮੀ ਟੇਕ ਮਾਈ ਫਸਟ ਕਾਲ। ਲੈਟਸ ਸੀ ਕੌਣ ਕੀ ਕਹਿਣਾ ਚਾਹ ਰਹੇ ਨੇ। ਹੈਲੋ, ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਅਰਵਿੰਦ ਜੀ, ਤੁਹਾਨੂੰ, ਤੁਹਾਡੇ ਜਸ ਟੀਵੀ ਵੇਖਣ ਵਾਲੇ ਸਾਰੇ ਪਰਿਵਾਰ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕ ਤੇ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਦੱਸੋ ਤੁਹਾਡੀ ਕੀ 2020 ਦੀ ਕੀ ਇੰਟੈਂਸ਼ਨ ਹੈ, ਕੀ ਖਿਆਲ ਹੈ, ਸਾਰਾ ਧਿਆਨ ਕਿੱਥੇ ਜਾ ਰਿਹਾ ਹੈ? ਉਫ, ਫੋਨ ਕੱਟਿਆ ਗਿਆ। ਪਲੀਜ਼ ਜ਼ਰੂਰ ਦੁਬਾਰਾ ਕਾਲ ਕਰ ਸਕਦੇ ਹੋ, ਆਪਣੀ ਗੱਲ ਪੂਰੀ ਕਰੋ, ਤੁਸੀਂ ਯੂ ਨੋ ਕੁਛ ਕਹਿਣ ਵਾਲੇ ਸੀ। ਸੋ ਮਾਫੀ ਚਾਹੁੰਦੇ ਹਾਂ, ਫੋਨ ਡਿਸਕਨੈਕਟ ਹੋ ਗਿਆ, ਬਟ ਇੰਨੀ ਦੇਰ ਅਸੀਂ ਹੋਰ ਕਾਲ ਲੈ ਲੈਂਦੇ ਹਾਂ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਹੈਲੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲਦੇ ਹੋ? ਮੈਂ ਕਮਲ ਬੋਲਦੀ। ਹਾਂਜੀ ਕਮਲ, ਦੱਸੋ ਦੱਸੋ ਕੀ ਖਿਆਲ ਹੈ 2020 ਦੇ ਵਿੱਚ, ਕਿੱਥੇ ਧਿਆਨ ਜਾ ਰਿਹਾ ਹੈ, ਆਪਣੀ ਸਾਰੀ ਅਟੈਂਸ਼ਨ ਕਿੱਥੇ ਜਾ ਰਹੀ ਹੈ ਸਾਡੀ? ਟੈਂਸ਼ਨ ਮੇਰੀ ਬੱਚਿਆਂ ਤੇ ਜਾ ਰਹੀ ਆ। ਅੱਛਾ, ਕੀ ਕਹਿੰਦੇ ਹੋ ਉਹਨਾਂ ਦੇ ਵਾਸਤੇ, ਕੀ ਸੋਚਦੇ ਹੋ ਕਿ ਹੋਣਾ ਚਾਹੀਦਾ 2020 'ਚ? ਬੱਚੇ ਆਪਣੇ ਇੰਡੀਆ ਆ, ਉਹਨਾਂ ਦਾ ਸੋਚ ਰਹੇ ਆ ਕਿਸ ਤਰ੍ਹਾਂ ਜਲਦੀ ਆਉਣ, ਮਹਾਰਾਜ ਬੀਜ ਯਾਰ ਦੇ ਵਿੱਚ ਛੇਤੀ ਛੇਤੀ ਬਣਾਵੇ। ਓਕੇ ਓਕੇ, ਬਹੁਤ ਵਧੀਆ। ਸੋ ਸਾਡੇ ਸਾਰੇ ਪਰਿਵਾਰ ਵੱਲੋਂ ਤੁਹਾਡਾ ਅਰਦਾਸ ਹੈ ਕਿ ਤੁਹਾਡਾ ਜੋ ਵੀ ਤੁਸੀਂ ਮਨ ਸੋਚ ਰਹੇ ਹੋ ਉਹ ਜਲਦੀ ਤੋਂ ਜਲਦੀ ਪੂਰਾ ਹੋਏ, ਐਂਡ ਉਹ ਸਿਹਤਮੰਦ ਹੋਣ, ਯੂ ਨੋ ਚੰਗੇ ਰਹਿਣ, ਚੰਗੀ ਜ਼ਿੰਦਗੀ ਬਿਤਾਉਣ ਜਿੱਥੇ ਵੀ ਹੋਣ। ਹਾਂਜੀ ਹਾਂਜੀ, ਥੈਂਕ ਯੂ, ਵਧਾਈਆਂ ਤੁਹਾਨੂੰ ਬਹੁਤ ਬਹੁਤ। ਸੋ ਇਸੇ ਤਰ੍ਹਾਂ ਬਹੁਤ ਸਾਰੀਆਂ ਗੱਲਾਂ ਹੈਗੀਆਂ, ਪਰ ਆਪਣੇ ਵਾਸਤੇ ਵੀ ਜੋ ਵੀ ਤੁਸੀਂ ਸ਼ੇਅਰ ਕਰੋਗੇ ਇਲੈਬੋਰੇਟ ਕਰੋ, ਔਰ ਜਿਸ ਤਰ੍ਹਾਂ ਇਹਨਾਂ ਨੇ ਬੱਚੇ ਵੱਲ ਦੱਸਿਆ ਇਹ ਵੀ ਦੁਬਾਰਾ ਕਾਲ ਕਰ ਸਕਦੇ ਨੇ। ਮੇਰਾ ਸਵਾਲ ਇਹ ਵੀ ਹੈਗਾ ਕਿ ਤੁਸੀਂ ਸੋਚ ਰਹੇ ਹੋ ਕਿ ਬੱਚੇ 2020 ਦੇ ਵਿੱਚ ਉਹਨਾਂ ਦੇ ਪੇਪਰ ਹੋ ਜਾਣ, ਸਾਰਾ ਕੁਝ ਹੋ ਜਾਵੇ, ਉਹ ਇੱਥੇ ਆ ਜਾਣ, ਕਿਸੇ ਹੋਰ ਵਾਸਤੇ ਵੀ ਦੱਸ ਸਕਦੇ ਹੋ, ਨਾਮ ਲਵੋ ਉਹਨਾਂ ਦਾ ਔਰ ਦੱਸੋ ਕਿ ਨਾਮ ਨਹੀਂ ਲੈਣਾ ਤਾਂ ਮਤਲਬ ਕਿ ਮੇਰੇ ਯੂ ਨੋ ਬ੍ਰਦਰ ਹੈ, ਸਿਸਟਰ ਹੈ, ਪਾਰਟਨਰ ਹੈ, ਜੋ ਵੀ ਤੁਸੀਂ ਦੱਸਣਾ ਚਾਹੁੰਦੇ ਹੋ ਕਿ ਉਹ ਮੈਂ ਚਾਹੁੰਦੀ ਹਾਂ ਕਿ ਉਹਨਾਂ ਬਾਰੇ ਇਹ ਹੋਏ। ਸੋ ਚਲੋ ਮੈਂ ਹੀ ਸ਼ੁਰੂਆਤ ਕਰਦੀ ਹਾਂ। ਮੈਂ ਇਸ ਵਾਰੀ ਮੇਰੇ ਰੈਜ਼ੋਲਿਊਸ਼ਨਸ, ਮਤਲਬ ਇੰਟੈਂਸ਼ਨਸ ਕਾਫੀ ਹੈ ਕੁਛ ਇਸ ਸਾਲ ਦੇ ਵਾਸਤੇ। ਇੱਕ ਤਾਂ ਪੂਰੀ ਮੌਜ ਮਾਰਨਾ ਹੈ, ਯੂ ਨੋ ਜਿਹੜਾ ਗਾਣਾ ਹੈ ਉਸ ਹਿਸਾਬ ਨਾਲ ਮਨ, ਜਿਵੇਂ ਕਿਸੇ ਵੇਲੇ ਹੋਲ ਥੋੜ੍ਹਾ ਨੀਵਾਂ ਵੀ ਹੋਇਆ ਹੋਏ ਅਤੇ ਇਹੋ ਜਿਹਾ ਗਾਣਾ ਗਾ ਕੇ ਬੰਦਾ ਖੁਸ਼ ਕਰ ਲਿਆ ਆਪਣੇ ਆਪ ਨੂੰ, ਇੱਕ ਤਾਂ ਇਹ ਹੈ। ਦੂਸਰਾ, ਮੈਨੂੰ ਦਿਲ ਕਰ ਰਿਹਾ ਕਿ ਮੈਂ ਮਿਨੀਮਲਿਸਟਿਕ ਹੋ ਜਾਂ, ਮਤਲਬ ਐਟਲੀਸਟ ਇਸ ਈਅਰ, ਮੈਨੂੰ ਨਹੀਂ ਪਤਾ ਕਿੰਨੇ ਸਾਲ ਰਹਾਂਗੀ, ਪਰ ਮੇਰਾ ਦਿਲ ਕਰ ਰਿਹਾ ਮੈਂ 50% ਐਟਲੀਸਟ 50% ਆਪਣਾ ਸਾਰਾ ਸਮਾਨ ਡੋਨੇਟ ਕਰਦਾ ਔਰ ਘੱਟ ਕਰ ਲਾਂ, ਬਹੁਤ ਜ਼ਿਆਦਾ ਹੋ ਗਿਆ। ਸੋ ਘਟਾਵਾਂ ਜੋ ਵੀ ਚੀਜ਼ਾਂ ਹੈ, ਭਾਵੇਂ ਉਹ ਕਿਚਨ ਦੀਆਂ ਹੈਗੀਆਂ, ਭਾਵੇਂ ਡਰੈਸਿਸ ਹੈ, ਭਾਵੇਂ ਯੂ ਨੋ ਫਰਨੀਚਰ ਹੈ, ਸਭ ਕੁਝ 50% ਦਾ ਮੇਰਾ ਗੋਲ ਹੈ। ਲੈਟਸ ਸੀ ਕਿੰਨਾ ਹੁੰਦਾ, ਪਰ ਇੰਟੈਂਸ਼ਨ ਹੈਗਾ ਟੂ ਮਿਨੀਮਾਈਜ਼, ਟੂ ਡੂ ਲੈਸ, ਟੂ ਸ਼ੋਪ ਲੈਸ, ਐਂਡ ਟੂ ਯੂ ਨੋ ਗੈਟ ਰਿਡ ਆਫ ਜੋ ਵੀ ਹੈਗਾ ਹੈ ਕਾਫੀ ਹੱਦ ਤੱਕ। ਸੋ ਲੈਟਸ ਸੀ ਉਹਦਾ ਕੀ ਹੁੰਦਾ। ਔਰ ਮੈਂ ਤੁਹਾਨੂੰ ਦੱਸਾਂਗੀ ਬ੍ਰੇਕ ਤੋਂ ਬਾਅਦ ਕਿ ਮੈਂ ਆਪਣੇ ਪਾਰਟਨਰ ਵਾਸਤੇ ਕੀ ਰੈਜ਼ੋਲਿਊਸ਼ਨ, ਕੀ ਇੰਟੈਂਸ਼ਨ ਕਰ ਰਹੀ ਹਾਂ, ਸੋ ਦੈਟ ਤੁਸੀਂ ਆਲ ਵੀ ਜ਼ਰੂਰ ਸ਼ੇਅਰ ਕਰੋ। ਲੈਟ ਮੀ ਟੇਕ ਅ ਸ਼ਾਰਟ ਬ੍ਰੇਕ ਐਂਡ ਕਮ ਬੈਕ। ਸਾਰਿਆਂ ਦਾ ਫਿਰ ਸਵਾਗਤ ਹੈ।
ਬਿਲਕੁਲ, ਮੈਂ ਤੁਹਾਨੂੰ ਪਹਿਲੇ ਆਪਣੀ ਇੰਟੈਂਸ਼ਨ ਇੱਕ ਸ਼ੇਅਰ ਕੀਤੀ ਹੈ ਕਿ ਬੜਾ ਦਿਲ ਹੈ ਕਿ ਫਨ ਫਿਲਡ, ਜਿਵੇਂ ਯੂ ਨੋ ਇਹ ਵਾਲਾ ਗਾਣਾ, ਉਹਦੇ ਵਾਕਣ ਇੱਕ ਮਾਹੌਲ ਰਹੇ ਆਪਣੇ ਮਨ ਦਾ ਵੀ, ਘਰ ਦਾ ਵੀ, ਆਂਢ ਗੁਆਂਢ ਦਾ ਵੀ, ਪੰਜਾਬੀ ਮਿਊਜ਼ਿਕ ਦਾ ਨੂੰ ਇੰਜੋਏ ਕਰਨ ਦੀ ਪੂਰੀ ਇੰਟੈਂਸ਼ਨ ਹੈ ਇਸ ਵੇਲੇ। ਮਤਲਬ ਇੱਕ ਜ਼ਮਾਨਾ ਵੀ ਸੀ ਕਿ ਕੁੜੀਆਂ ਕੁੜੀ ਦੀ ਇਮੋਸ਼ਨ ਦਿਖਾ ਰਹੇ ਹੈ ਬਟ ਯੂ ਨੋ ਮੇਲ ਵੋਇਸ ਵਿੱਚ ਹੈ, ਫਿਰ ਵੀ ਇੰਨਾ ਚੰਗਾ ਲੱਗਦਾ ਹੈ, ਇੰਨਾ ਪਾਪੂਲਰ ਹੈ ਕਿ ਉਹਦੇ ਹਾਵ ਭਾਵ ਜਿਵੇਂ ਉਹਨੇ ਕੀਤੇ ਹੈ, ਐਂਡ ਵੈਰੀ ਬਿਊਟੀਫੁਲੀ ਹਿਜ਼ ਸੰਗ ਸੋ। ਬਟ ਐਨੀਵੇਜ਼, ਗੈਟਿੰਗ ਬੈਕ ਟੂ ਇੰਟੈਂਸ਼ਨਸ, ਅਸੀਂ ਕਹਿ ਰਹੇ ਸੀ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰੀ ਹਾਂ, ਮੇਰੇ ਪਾਰਟਨਰ ਵਾਸਤੇ ਮੇਰੀ ਇੰਟੈਂਸ਼ਨ ਹੈ ਕਿ ਉਹ ਆਪਣੇ 2020 ਦਾ ਇਹ ਰੈਜ਼ੋਲਿਊਸ਼ਨ, ਇਹ ਇੰਟੈਂਸ਼ਨ ਰੱਖਣ ਕਿ ਬਹੁਤ ਸਾਲਾਂ ਤੋਂ ਉਹ ਡਾਇਟਿੰਗ, ਵੇਟ ਲੋਸ ਉਹਨੂੰ ਬਣਾਉਂਦੇ ਆ ਰੈਜ਼ੋਲਿਊਸ਼ਨ, ਬਟ ਥੋੜ੍ਹਾ ਸਾਇੰਟੀਫਿਕਲੀ ਬਣਾਉਣ। ਉਹਨਾਂ ਪਤਾ ਕੀ ਕਰਦੇ ਆ, ਓਕੇ ਮੈਂ ਬਸ ਕੱਲ੍ਹ ਤੋਂ ਇਹ ਚੀਜ਼ ਨਹੀਂ ਖਾਣੀ, ਕੱਲ੍ਹ ਤੋਂ ਮੈਂ ਬ੍ਰੈਕਫਾਸਟ ਨਹੀਂ ਖਾਣਾ, ਕੱਲ੍ਹ ਤੋਂ ਮੈਂ ਇਹ ਵਾਲੀ ਚੀਜ਼ ਨਹੀਂ ਖਾਣੀ ਬਸ। ਫਿਰ ਉਸ ਤੋਂ ਬਾਅਦ ਤੁਹਾਨੂੰ ਪਤਾ ਇਹ ਵਾਲੀ ਸਟੇਟਮੈਂਟਸ 'ਤੇ ਤੁਸੀਂ ਆਪ ਹੀ ਆਪਣੇ ਆਪ ਹੱਸਦੇ ਹੋ ਜਦੋਂ ਸਵੇਰੇ 4 ਘੰਟੇ ਤੋਂ ਬਾਅਦ ਤੁਸੀਂ ਉਹੀ ਚੀਜ਼ ਕਰ ਰਹੇ ਹੁੰਦੇ ਹੋ। ਸੋ ਯੂ ਨੋ ਆਈ ਐਮ ਜਸਟ ਹੋਪਿੰਗ ਕਿ ਇਸ ਸਾਲ ਜੋ ਵੀ ਕਰਨ ਮੈਨੂੰ ਬਿਲਕੁਲ ਪਰਫੈਕਟ ਹੈ, ਮੈਨੂੰ ਕੋਈ ਵੇਟ ਘਟਾਉਣ ਦੀ ਉਹਨਾਂ ਦੀ ਲੋੜ ਨਹੀਂ, ਕੋਈ ਡਾਇਟ ਕਰਨ ਦੀ, ਹੀ ਇਜ਼ ਗੁੱਡ, ਬਟ ਉਹਨਾਂ ਨੂੰ ਹੀ ਵਾਂਟਸ ਇਟ। ਸੋ ਅਗਰ ਵਾਕਈ ਚਾਹੁੰਦੇ ਨੇ ਤਾਂ ਮੈਨੂੰ ਲੱਗਦਾ ਕਿ ਰੈਜ਼ੋਲਿਊਸ਼ਨ ਥੋੜ੍ਹਾ ਸਾਇੰਟੀਫਿਕਲੀ ਰਿਸਰਚ ਕਰਕੇ ਕਿ ਹਾਂ ਮੈਂ ਕਿਵੇਂ ਕਰਨਾ, ਇੱਕ ਇੰਟੈਂਸ਼ਨ ਹੋਏ ਹੈਲਦੀ ਲਿਵਿੰਗ ਦੀ, ਇੰਨਾ ਜ਼ਿਆਦਾ ਵੇਟ ਦੇ ਉੱਤੇ ਯੂ ਨੋ ਫੋਕਸ ਰੱਖ ਕੇ ਫਿਰ ਉਹ ਹੁੰਦਾ ਨਹੀਂ ਕਿ ਹਾਂ ਬਈ ਮੈਂ ਕਰਦਾ ਨਹੀਂ, ਉਹ ਚੀਜ਼ ਤੋਂ ਹਟਣ। ਐਨੀਵੇ ਮੈਂ ਤੁਹਾਡੇ ਨਾਲ ਤਾਂ ਹੀ ਸ਼ੇਅਰ ਕੀਤਾ ਸੋ ਦੈਟ ਤੁਸੀਂ ਵੀ ਸ਼ੇਅਰ ਕਰੋ। ਸੋ ਲੈਟ ਮੀ ਟੇਕ ਮਾਈ ਫਸਟ ਕਾਲ ਬਿਨਾਂ ਕੁਛ ਟਾਈਮ ਵੇਸਟ ਕੀਤੇ। ਹਾਂਜੀ ਹੈਲੋ। ਹੈਲੋ, ਸਤਿ ਸ਼੍ਰੀ ਅਕਾਲ ਅਰਵਿੰਦ ਜੀ। ਹਾਂਜੀ ਹਾਂਜੀ ਗੁਰਦੀਪ ਜੀ, ਤੁਹਾਡੀ ਪਹਿਲੇ ਹੋ ਗਈ ਸੀਗੀ, ਦੱਸੋ ਕੀ ਕਹਿੰਦੇ ਹੋ। ਹਾਂਜੀ ਦੱਸੋ ਜੀ, ਦੱਸੋ ਕੁਇਕਲੀ। ਹੈਲੋ। ਹਾਂਜੀ, ਤੁਹਾਡੀ ਆਵਾਜ਼ ਸਾਰਿਆਂ ਨੂੰ ਪਹੁੰਚ ਰਹੀ ਹੈ, ਪਲੀਜ਼ ਦੱਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਹਾਂਜੀ, ਜਦੋਂ ਮੈਂ ਜਵਾਨ ਸੀ ਅਰਵਿੰਦ ਜੀ, ਉਦੋਂ ਮੇਰੇ ਕੋਲ એનર્ਜੀ ਸੀ, ਪੈਸਾ ਸੀ, ਸਮਾਂ ਨਹੀਂ ਸੀ ਇੰਜੋਏ ਕਰਨ ਲਈ, ਪਰ ਉਦੋਂ ਇੰਜੋਏ ਉਦੋਂ ਵੀ ਮੈਂ ਕਰਦਾ ਰਿਹਾ ਮਿੰਨੀ ਰਿਟਾਇਰਮੈਂਟ ਲਈ, ਜਿੱਦਾਂ 6 ਮਹੀਨੇ ਬਾਅਦ 4 ਦਿਨ ਦੀ ਛੁੱਟੀ ਲੈ ਲੈਣੀ, ਫਿਰ ਅਗਲੇ 6 ਮਹੀਨਿਆਂ ਬਾਅਦ 4-6 ਦਿਨ ਦੀ ਛੁੱਟੀ ਲੈ ਲੈਣੀ, ਤੇ ਉਹਨੂੰ ਮੈਂ ਮਿੰਨੀ ਰਿਟਾਇਰਮੈਂਟ ਦਾ ਦਰਜਾ ਦਿੱਤਾ ਸੀ, ਪਰ ਉਹਨਾਂ ਆਨੰਦ ਨਹੀਂ ਆਇਆ ਕਿਉਂਕਿ ਸਮਾਂ ਬਹੁਤ ਘੱਟ ਸੀ, ਜੋਬਾਂ। ਹੁਣ ਰਿਟਾਇਰ ਹੋ ਗਿਆ ਤੇ ਹੁਣ ਮੈਂ ਪ੍ਰਣ ਕੀਤਾ ਵੀ ਮੈਂ ਆਪਣੇ ਅੱਜ ਨੂੰ ਬਿਲਕੁਲ ਪੂਰੀ ਤਰ੍ਹਾਂ ਮਾਣਾਂਗਾ, ਕੋਈ ਵੀ ਛੋਟੀਆਂ ਛੋਟੀਆਂ ਵੀ ਖੁਸ਼ੀਆਂ ਹੋਣਗੀਆਂ ਮੈਂ ਅਟੈਂਡ ਕਰਾਂਗਾ ਔਰ ਮਿਸ ਨਹੀਂ ਕਰਾਂਗਾ। ਹੁਣ ਮੇਰੇ ਕੋਲ ਟਾਈਮ ਵੀ ਹੈ, ਮੇਰੇ ਕੋਲ ਮਨੀ ਤਾਂ ਘੱਟ ਹੈ ਪਰ ਟਾਈਮ ਬਥੇਰਾ ਆ ਤੇ ਐਨਰਜੀ ਬਹੁਤ ਹੈ, ਮੇਰੀ ਸਿਹਤ ਬਹੁਤ ਚੰਗੀ ਹੈ। ਕਈ ਵਾਰੀ ਬੁਢਾਪੇ ਦੇ ਵਿੱਚ ਤੁਹਾਡੀ ਸਿਹਤ ਖਰਾਬ ਹੋ ਜਾਂਦੀ ਹੈ ਤੇ ਤੁਸੀਂ ਉਹਨੂੰ ਇੰਜੋਏ ਨਹੀਂ ਕਰ ਸਕਦੇ, ਅੱਜ ਨੂੰ ਨਹੀਂ ਮਾਣ ਸਕਦੇ, ਪਰ ਮੇਰੇ ਕੋਲ ਤਕਰੀਬਨ 3 ਚੀਜ਼ਾਂ ਹੈਗੀਆਂ, ਇਸ ਲਈ ਮੈਂ ਅੱਜ ਨੂੰ ਦੱਬ ਕੇ ਮਾਣੂੰਗਾ। ਬਹੁਤ ਵਧੀਆ, ਥੈਂਕ ਯੂ ਸੋ ਮੱਚ, ਬਹੁਤ ਖੂਬਸੂਰਤ ਗੱਲ, ਬਹੁਤ ਹੀ ਖੂਬਸੂਰਤ ਇੰਟੈਂਸ਼ਨ, ਔਰ ਇੱਕ ਮੇਰੇ ਵੱਲੋਂ 2%, ਮੈਂ ਛੋਟੀ ਹਾਂ ਪਰ ਫਿਰ ਵੀ ਅਸੀਂ ਇਸ ਮੰਚ ਕੀਤਾ ਹੋਇਆ ਵੀ ਜਿਹਨੂੰ ਜੋ ਖਿਆਲ ਆਏ ਨਾ ਉਹ ਬੋਲ ਦਿਉ, ਕਿ ਬਿਲਕੁਲ ਨਹੀਂ ਕਹਿਣਾ ਕਿ ਮਨੀ ਤਾਂ ਘੱਟ ਹੈ, ਯੂ ਨੋ ਉਹਦਾ ਅਗਰ ਵਾਕਈ ਸੋਚਦੇ ਹੋ ਤਾਂ ਉਹਦਾ ਕੋਈ ਇਲਾਜ ਲੱਭ ਲਓ, ਪਰ ਇਹ ਥੋਟ ਨਹੀਂ ਆਉਣੀ। ਅਬੰਡੈਂਸ ਸਾਡੇ ਮਨ ਵਿੱਚ ਹੈ ਕਿ ਓਕੇ ਬਹੁਤ ਹੈ, ਬਹੁਤ ਹੈ ਤਾਂ ਫਿਰ ਉਹ ਬਹੁਤ ਹੀ ਹੋਏਗਾ, ਬਹੁਤ ਹੀ ਆਉਂਦਾ ਰਹੇਗਾ। ਦੂਜੀ ਕਾਲ, ਲੈਟ ਸੀ ਕੀ ਕਹਿ ਰਹੇ ਨੇ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜਸਪ੍ਰੀਤ, ਹੈਪੀ ਨਿਊ ਈਅਰ। ਹੈਪੀ ਨਿਊ ਈਅਰ ਸਾਰਿਆਂ ਤੋਂ ਪਹਿਲਾਂ ਸਭ ਨੂੰ ਲੱਖ ਲੱਖ ਵਧਾਈ ਹੋਵੇ ਨਵੇਂ ਸਾਲ ਦੀ। ਜੀ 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 ਜਸਪ੍ਰੀਤ, ਆਇਕੂ ਸਭ ਦੀ ਝੋੜੀਆਂ ਖੁਸ਼ੀਆਂ ਨਾਲ ਭਰੇ ਤੇ ਚੰਗੀ ਸਿਹਤ ਬਖਸ਼ੇ। ਥੈਂਕ ਯੂ ਥੈਂਕ ਯੂ, ਸੇਮ ਟੂ ਯੂ। ਦੱਸੋ ਕੀ ਕਹਿੰਦੇ ਹੋ 2020 ਬਾਰੇ। ਮੈਂ ਸੋਚ ਰਹੀ ਸੀਗੀ ਲਾਸਟ ਈਅਰ ਤੋਂ, ਜਿੱਦਾਂ ਮੈਂ ਕਹਾਂਗੀ ਆਪਣੀ ਇਮੋਸ਼ਨਲ ਗਰੋਥ, ਇਮੋਸ਼ਨਲ ਜਰਨੀ ਤੇ ਮੈਂ ਫੋਕਸ ਕੀਤਾ ਹੋਇਆ। ਅੱਛਾ ਜੀ, ਤੇ ਮੇਰੇ ਤੋਂ ਲੈ ਕੇ ਨਾ ਪਿਛਲੇ ਸਾਲ ਪਹਿਲੀ ਵਾਰੀ, ਹਾਂਜੀ, ਮੈਨੂੰ ਇੰਨੀ ਚੰਗੀ ਨੀਂਦ ਆ ਰਹੀ ਆ ਨਾ, ਮੈਨੂੰ ਤਕਰੀਬਨ 7-8 ਘੰਟੇ ਰਾਤ ਨੂੰ ਚਾਹੀਦੇ ਹੁੰਦੇ ਆ। ਜੀ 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 ਜੀ, ਤੇ ਜਿੱਦਾਂ ਅਸੀਂ ਕਹਿੰਦੇ ਆ ਨਾ ਆਪਣਾ ਥੋਟਸ, ਅਸੀਂ ਯੂ ਨੋ ਮੇਰੀ ਕੋਸ਼ਿਸ਼ ਹੁੰਦੀ ਆ, ਤੁਹਾਨੂੰ ਪਤਾ ਨਾਈਟਲੀ ਮੈਂ ਸੌਣ ਤੋਂ ਪਹਿਲਾਂ ਗ੍ਰੈਟੀਟਿਊਡ ਪ੍ਰੇਅਰ ਕਰਦੀ ਹੋਏਗੀ। ਜੀ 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 ਜੀ, ਯੂ ਨੋ ਹਰ ਰੋਜ਼ ਨਾਈਟਲੀ ਹੁੰਦਾ, ਤੇ ਉਸ ਤੋਂ ਬਾਅਦ ਯੂ ਨੋ ਮੈਂ ਆਪਣੇ ਆਪ ਨੂੰ ਕਹਿ ਲਿਆ ਮੈਂ ਉਹ ਟਾਈਮ ਬਸ ਸੌਣ ਲਈ ਡੈਡੀਕੇਟ ਕੀਤਾ, ਕਿਸੇ ਬਾਰੇ ਸੋਚਣਾ ਨਹੀਂ, ਕੋਈ ਸਿਚੁਏਸ਼ਨ
ਬਹੁਤ ਵਧੀਆ ਜਸਪ੍ਰੀਤ। ਪਤਾ ਤੁਸੀਂ ਜਾਣੇ ਅਣਜਾਣੇ ਚ ਇੰਨਾ ਜ਼ਬਰਦਸਤ ਤੁਸੀਂ ਦਵਾ ਕਰ ਲਈ ਨਾ ਆਪਣੀ ਜ਼ਿੰਦਗੀ ਦੀ, ਕਿਉਂਕਿ ਇਸ ਵੇਲੇ ਜੋ ਰਿਸਰਚਸ ਕਹਿ ਰਹੀਆਂ ਕਹਿੰਦੇ ਟੌਪ ਤੇ ਹੈਲਥ ਵਾਸਤੇ ਸਲੀਪ ਹੈ, ਡਾਇਟ ਤੋਂ ਵੀ ਪਹਿਲੇ। ਹਾਂਜੀ, ਸਲੀਪ ਅਗਰ ਤੁਹਾਡੀ ਅੱਛੀ ਹੈ, ਬਿਕੋਜ਼ ਸਾਡੀ ਬੋਡੀ ਦਾ ਆਟੋਮੈਟਿਕ ਸਿਸਟਮ ਐਸਾ ਹੈ ਕਿ ਸਲੀਪ ਵੇਲੇ ਉਹਨੇ ਹੀਲ ਕਰਨਾ ਹੈ। ਹਾਂਜੀ, ਟੋਟਲ ਹੀਲਿੰਗ ਉਸ ਵੇਲੇ ਹੁੰਦੀ ਹੈ ਜਿਹੜੀ ਆਟੋਮੈਟਿਕ ਹੈ, ਜਿਹੜੀ ਰੱਬੋਂ ਸਾਡੀ ਬੋਡੀ ਨੂੰ ਬਣਾਇਆ ਗਿਆ ਜਿਸ ਤਰ੍ਹਾਂ। ਸੋ ਬਹੁਤ ਅੱਛਾ ਲੱਗਿਆ ਤੁਹਾਡੀ ਇਹ ਗੱਲ ਸੁਣ ਕੇ, ਔਰ ਬਾਕੀਆਂ ਨੂੰ ਵੀ ਇੱਕ ਦੂਜੇ ਦੇ ਨਾਲ ਇਹ ਗੱਲ ਕਰਨ ਦਾ ਫਾਇਦਾ ਇਹੀ ਹੈ ਸਾਰੇ ਮੇਰੇ ਪਰਿਵਾਰ ਵੱਲੋਂ। ਦ ਓਨਲੀ ਥਿੰਗ ਇਜ਼ ਕਿ ਜਦੋਂ ਇੱਕ ਬੰਦਾ ਕਹਿੰਦਾ ਦੂਜੇ ਨੂੰ ਧਿਆਨ ਨਾ ਆਏ ਨਾ, ਕਹੇ ਯਾ ਮੈਂ ਫਟਾਫਟ ਲਿਖ ਲਾਂ ਵੀ ਮੈਂ ਵੀ ਸਲੀਪ ਵੈਲ ਕਰਨ ਦਾ ਨਾ ਇੱਕ ਇੰਟੈਂਸ਼ਨ ਰੱਖਣੀ ਹੈ, ਸਾਰੀਆਂ ਚੀਜ਼ਾਂ ਬਾਅਦ 'ਚ, ਮੇਰੀ ਸਲੀਪ ਪਹਿਲੇ। ਪਹਿਲਾਂ ਹਾਂਜੀ, ਉਪਰਾਂ ਤੇ ਉਸ ਵੇਲੇ ਮੈਂ ਆਪਣੇ ਆਪ ਨੂੰ ਕਹਿੰਦੀ ਹਾਂ ਕੋਈ ਐਮਰਜੈਂਸੀ ਨਹੀਂ ਹੈਗੀ, ਬਈ ਤੁਸੀਂ ਇਸ ਵੇਲੇ ਸੋਚ ਕੇ ਸੋਲਵ ਕਰਨਾ ਹੈਗਾ। ਬਿਲਕੁਲ, ਕੱਲ ਮੇਰੇ ਉੱਠ ਕੇ ਚੰਗਾ ਸੌਂ ਕੇ ਸਾਰਾ ਥੋੜੇ ਦੇਰ ਤਾਂ ਕਦੀ ਕਦੀ ਤੁਹਾਡੀ ਬੇਟੀ ਨਹੀਂ ਤੇ ਸਹੇਲੀ ਬਣ ਕੇ ਫੋਨ ਕਰ ਸਕਦੀ ਹਾਂ? ਸ਼ੋਰ, ਐਨੀ ਟਾਈਮ। ਥੈਂਕ ਯੂ ਸੋ ਮਚ। ਆਈ ਨੋ ਬੱਚੇ ਬੜੇ ਬਿਜ਼ੀ ਨੇ, ਬਟ ਯਾ ਯੂ ਨੋ ਇੱਕ ਬੜੀ ਹੀ ਪਿਆਰੀ ਜੀ ਇੱਕ ਵਿਸ਼ ਹੈਗੀ ਹੈ ਕਿ ਆਪਣੇ ਟਾਈਮ 'ਚੋਂ ਕੱਢ ਕੇ ਉਹ ਜ਼ਿਆਦਾ ਵਾਰੀ ਗੱਲ ਕਰ ਸਕਣ। ਸੋ ਇੱਕ ਹੋਰ ਕਾਲ ਲੈਂਦੇ ਹਾਂ, ਦੇਖਦੇ ਹਾਂ ਕੀ ਕਹਿ ਰਹੇ ਨੇ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਹਾਂਜੀ ਦੱਸੋ ਜੀ। ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਹੈਪੀ ਨਿਊ ਈਅਰ ਕਹਿਣਾ ਚਾਹੁੰਦੀ ਹਾਂ, ਤੇ ਮੈਂ ਚਾਹੁੰਦੀ ਹਾਂ ਵਾਹਿਗੁਰੂ ਕਰੇ ਕਿ ਇਹ ਨਵਾਂ ਸਾਲ ਸਾਡੇ ਸਾਰਿਆਂ ਲਈ ਨਾ ਹਰ ਤਰ੍ਹਾਂ ਦੀ ਖੁਸ਼ੀ ਲੈ ਕੇ ਆਵੇ। ਥੈਂਕ ਯੂ ਤੁਹਾਡੇ ਲਈ ਵੀ ਕਰਮਜੀਤ। ਹਾਂਜੀ ਅਰੁਣ ਜੀ, ਅੱਜ ਦੇ ਟੋਪਿਕ ਲਈ ਮੈਂ ਬੋਲੂੰਗੀ ਕਿ ਮੈਂ ਨਿਊ ਈਅਰ 'ਚ ਐਕਚੁਲੀ ਹੋਰ ਚਾਹੁੰਦੀ ਹਾਂ ਵੀ ਹੈਲਥ ਫਿਜ਼ੀਕਲੀ ਅਤੇ ਮੈਂਟਲੀ ਹੋਰ ਸਟਰੋਂਗ ਹੋਵਾਂ 2020 'ਚ। ਤੇ ਇਹਦੇ 'ਚ ਜਿੱਦਾਂ ਹੈਲਥ ਵਾਈਜ਼ ਜਿੱਦਾਂ ਕੁਛ ਮੈਂ ਗਲਤ ਖਾ ਰਹੀ ਹਾਂ ਲਾਸਟ ਈਅਰ ਤੋਂ, ਕੋਈ ਜਿਹੜੀ ਚੀਜ਼ ਚੰਗੀ ਨਹੀਂ ਹੈਗੀ ਹੈਲਥ ਲਈ ਨਾ, ਜਿੱਦਾਂ ਵਾਈਟ ਬ੍ਰੈਡ ਵਾਈਟ ਰਾਈਸ ਥੋੜ੍ਹਾ ਜਿਹਾ ਵੱਧ ਕਰਤਾ ਸੀ, ਉਹ ਮੈਂ ਚਾਹੁੰਦੀ ਹਾਂ ਥੋੜ੍ਹਾ ਜਿਹਾ ਹੋਰ ਠੀਕ ਕਰਾਂ। ਹਾਂਜੀ, ਉਹਨੂੰ ਘਟਾ ਕੇ ਅਤੇ ਚੰਗੀਆਂ ਚੰਗੀਆਂ ਚੀਜ਼ਾਂ ਖਾਣੀਆਂ ਸਟਾਰਟ ਕਰਾਂ, ਹੈਲਥ ਵਾਈਜ਼ ਵੀ ਮੈਂਟਲੀ ਵੀ ਚੰਗੇ ਵਿਚਾਰ ਰੱਖੀਏ ਤਾਂ ਕਿ ਮੈਂ ਮਤਲਬ ਹੋਰ ਮੈਂਟਲੀ ਸਟਰੋਂਗ ਹੋਵਾਂ। ਅਤੇ ਬਸ ਮੇਰਾ ਇਹੀ ਰੈਜੂਲੇਸ਼ਨ ਆਪਣੇ ਆਪ ਨੂੰ ਹੋਰ ਇੰਪਰੂਵ ਕਰਨਾ, ਦੈਟਸ ਇਟ ਅਰੁਣ ਜੀ, ਇਹੀ ਮੇਰਾ ਹਾਂਜੀ ਰੈਜੂਲੇਸ਼ਨ ਆ ਨਿਊ ਈਅਰ ਦਾ। ਹਾਂਜੀ, ਇੱਕ ਤੁਸੀਂ ਕਿਹਾ ਸੀ ਲਾਊਡ ਵਨ ਲਈ, ਉਹ ਵੀ ਮੈਂ ਉਹੀ ਚਾਹੁੰਦੀ ਹਾਂ ਕਿ ਜੇ ਮੈਂ ਖੁਦ ਚੰਗਾ ਖਾਊਂਗੀ, ਮੈਂ ਆਪਣੇ ਹਸਬੈਂਡ ਲਈ ਕਹੂੰਗੀ, ਜੇ ਮੈਂ ਖੁਦ ਚੰਗਾ ਖਾਊਂਗੀ ਤਾਂ ਮੈਂ ਉਹਨਾਂ ਨੂੰ ਵੀ ਚੰਗਾ ਕੁੱਕ ਤਾਂ ਹੀ ਕਰਕੇ ਦਊਂਗੀ ਨਾ, ਤੇ ਉਹਨਾਂ ਦਾ ਵੀ ਮੈਂ ਥੋੜ੍ਹਾ ਜਿਹਾ ਧਿਆਨ ਰੱਖੂੰਗੀ ਇਸ ਸਾਲ ਡਾਇਟ ਦਾ, ਤਾਂ ਕਿ ਹੈਲਥ ਹੋਰ ਇੰਪਰੂਵ ਹੋਵੇ ਪਿਛਲੀ ਸਾਲ ਨਾਲੋਂ। ਐਨਰਜੀ ਮਤਲਬ ਹੈਲਥ ਵਾਈਜ਼ ਇੱਦਾਂ ਨਾ ਹੋਵੇ ਕਿ ਅਸੀਂ ਹੈਲਥ ਵਾਈਜ਼ ਸਾਡੀ ਐਨਰਜੀ ਲੋ ਜਾਂਦੀ ਆ, ਕਿ ਹੈਲਥ ਇੰਪਰੂਵ ਵੀ ਹੋਵੇ ਹਰ ਸਾਲ ਨਾ। ਇਹ ਮੈਂ ਟਰਾਈ ਕਰੂੰਗੀ ਕਿ ਸਿਹਤ ਚੰਗੀ ਹੈ, ਸਿਹਤ ਤੰਦਰੁਸਤ ਹੋਊਗੀ ਤਾਂ ਸਾਰਾ ਕੁਛ ਹੀ ਠੀਕ ਹੋਊਗਾ। ਥੈਂਕ ਯੂ ਸੋ ਮਚ ਕਰਮਜੀਤ, ਬਹੁਤ ਵੰਡਰਫੁਲ। ਔਰ ਵਾਕਈ ਇਹ ਦੇਖੋ ਜਿਵੇਂ ਮੈਂ ਨਹੀਂ ਕਹਿੰਦੀ ਹਰ ਬੰਦਾ ਹੀ ਇੰਪੋਰਟੈਂਟ ਉਨਾ ਹੀ ਇੰਪੋਰਟੈਂਟ ਹੈ ਫੈਮਿਲੀ 'ਚ, ਪਰ ਜਨਾਨੀ ਜਾਂ ਉਹ ਇਨਸਾਨ ਅੱਜ ਦੇ ਦਿਨ ਵਿੱਚ ਕਹਾਂਗੇ ਉਹ ਇਨਸਾਨ ਜਿਹੜਾ ਕਿ ਕੁਕਿੰਗ ਦਾ ਰਿਸਪੋਂਸੀਬਲ ਹੈ, ਮੇਜਰ ਕੁਕਿੰਗ ਜਿਹੜਾ ਕਰ ਰਿਹਾ, ਉਹਦਾ ਹੈਲਦੀ ਸੋਚਣਾ ਕਿੰਨਾ ਜ਼ਰੂਰੀ ਹੈ, ਕਿਉਂਕਿ ਫਿਰ ਤੁਸੀਂ ਪੂਰੇ ਪਰਿਵਾਰ ਵਾਸਤੇ ਹੈਲਦੀ ਸੋਚ ਰਹੇ ਹੋ ਔਰ ਖਵਾ ਰਹੇ ਹੋ, ਯੂ ਨੋ ਉਸ ਥੋਟਸ ਨਾਲ ਲੈ ਕੇ ਜਾ ਰਹੇ ਹੋ। ਲੈਟ ਮੀ ਟੇਕ ਅ ਸ਼ਾਰਟ ਬ੍ਰੇਕ ਐਂਡ ਕਮ ਬੈਕ। ਸਾਰਿਆਂ ਦਾ ਫਿਰ ਸਵਾਗਤ ਹੈ। ਹਾਂਜੀ, ਫੇਸ ਪੇਜ ਦੇ ਉੱਤੇ ਅਸੀਂ ਇੱਕ ਗੱਲ ਮੈਂ ਸ਼ੇਅਰ ਕਰਦੀ ਹਾਂ ਕਿ ਇੱਕ ਵੀਰ ਨੇ ਸ਼ੇਅਰ ਕੀਤਾ ਕਿ ਮੈਂ ਰੈਜ਼ੋਲਿਊਸ਼ਨਸ ਨਹੀਂ ਬਣਾਉਣੇ, ਮੈਂ ਬਸ ਆਪਣੇ ਨਾਲ ਕਮਿਟਮੈਂਟਸ ਕਰਨੀ ਹੈ। ਸੋ ਮੇਰਾ ਜਵਾਬ ਇਹ ਸੀ, ਔਰ ਮੈਂ ਸਾਰਿਆਂ ਨਾਲ ਕਿਉਂ ਸ਼ੇਅਰ ਕਰ ਰਹੀ ਹਾਂ ਕਿ ਜਦੋਂ ਅਸੀਂ ਸ਼ੇਅਰ ਕਰਦੇ ਹਾਂ ਜੋ ਸਾਡੀ ਕਮਿਟਮੈਂਟ ਮਨ 'ਚ ਅਸੀਂ ਸੋਚਿਆ ਹੋਇਆ ਕਿ ਮੈਂ ਇਹ ਕਰਨਾ ਹੈ, ਬਟ ਪਹਿਲੇ ਮੈਨੂੰ ਵੀ ਕਦੀ ਬਹੁਤ ਸਾਲ ਪਹਿਲੇ ਮੈਨੂੰ ਵੀ ਇਹ ਲੱਗਦਾ ਸੀ ਕਿ ਸ਼ੇਅਰ ਕਰਾਂਗੀ ਨਾ ਫਿਰ ਕੋਈ ਹੋਰ ਕਹੇਗਾ ਕਿ ਤੂੰ ਇਹ ਕੀਤਾ ਨਹੀਂ, ਇੱਕ ਕਾਰਨ। ਦੂਸਰਾ ਯੂ ਨੋ ਮੇ ਬੀ ਉਹ ਸੋਚਣਗੇ ਇਹ ਵੀ ਕੋਈ ਗੱਲ ਹੈ, ਅਗਰ ਮੈਂ ਸ਼ੇਅਰ ਕਰਾਂਗੀ ਇਹਦਾ ਮਤਲਬ ਸੋਚਣਗੇ ਕਿ ਇਹਦਾ ਮਤਲਬ ਕਰਦੇ ਨਹੀਂ ਹੈ, ਇਹ ਹੁਣ ਕਰਨਗੇ। ਸੋ ਵਟ ਐਵਰ ਦ ਰੀਜ਼ਨ, ਬਟ ਸ਼ੇਅਰਿੰਗ ਮੇਰਾ ਐਕਸਪੀਰੀਅੰਸ 100% ਮੈਂ ਬਿਲੀਵ ਕਰਦੀ ਹਾਂ ਕਿ ਜਦੋਂ ਸ਼ੇਅਰਿੰਗ ਕਰਦੇ ਹਾਂ ਨਾ ਉਹ ਕ੍ਰਿਸਟਲਾਈਜ਼ ਕਰ ਦਿੰਦਾ, ਉਹ ਪੱਕਾ ਕਰ ਦਿੰਦਾ ਤੁਹਾਡੀ ਕਮਿਟਮੈਂਟ ਨੂੰ।
ਕਿਉਂਕਿ ਹੁਣ ਤੁਸੀਂ ਸੋਚਦੇ ਹੋ ਮੈਂ ਸਭ ਨੂੰ ਦੱਸਿਆ ਹੋਇਆ, ਮੈਂ ਦੋ ਰੀਜ਼ਨਸ ਕਰਕੇ ਮੈਂ ਸਭ ਨੂੰ ਦੱਸਿਆ ਹੋਇਆ ਅਤੇ ਮੈਨੂੰ ਉਸ ਚੀਜ਼ 'ਤੇ ਐਫਰਟ ਜ਼ਿਆਦਾ ਪਾਉਣੀ ਚਾਹੀਦੀ ਹੈ। ਦੂਸਰਾ, ਤੁਹਾਡਾ ਸਪੋਰਟ ਸਿਸਟਮ ਬਣ ਜਾਂਦਾ, ਹੋ ਸਕਦਾ ਤੁਹਾਡੀ ਫੈਮਿਲੀ, ਤੁਹਾਡੇ ਪਰਿਵਾਰ, ਤੁਹਾਡੀ ਕਮਿਊਨਿਟੀ, ਜੇ ਉਹਨਾਂ ਨੂੰ ਪਤਾ ਉਹ ਤੁਹਾਨੂੰ ਅੱਛੇ ਤਰ੍ਹਾਂ ਅਗਰ ਤੁਸੀਂ ਉਸ ਚੀਜ਼ ਨੂੰ ਲੈਂਦੇ ਹੋ ਤਾਂ ਤੁਹਾਨੂੰ ਯਾਦ ਕਰਾ ਸਕਦੇ ਹਾਂ ਕਿ ਤੁਹਾਡਾ ਇਹ ਰੈਜ਼ੋਲਿਊਸ਼ਨ ਸੀ, ਤੁਹਾਡੀ ਇਹ ਇੰਟੈਂਸ਼ਨ ਸੀ, ਤੁਸੀਂ ਉਹਨੂੰ ਫੋਲੋ ਕਰ ਰਹੇ ਹੋ, ਅਤੇ ਉਹ ਤੁਹਾਡਾ ਸਪੋਰਟ ਸਿਸਟਮ ਬਣ ਜਾਂਦਾ, ਇੱਕ ਨੈਟਵਰਕ ਬਣ ਜਾਂਦਾ ਜਿਹਨਾਂ ਸਾਰਿਆਂ ਦੇ ਸਾਰੀ ਹੈਲਪ ਨਾਲ ਤੁਸੀਂ ਉਸ ਗੋਲ 'ਤੇ ਪਹੁੰਚ ਸਕਦੇ ਹੋ। ਇਸ ਪਿੱਛੇ ਸ਼ੇਅਰਿੰਗ ਬੜੀ ਇੰਪੋਰਟੈਂਟ ਹੈ। ਹੁਣ ਵੀ ਜਿਹੜਾ ਤੁਸੀਂ ਰਿਕਾਰਡ ਕਰਕੇ ਆਪਣਾ ਇਹ ਪ੍ਰੋਗਰਾਮ ਰੱਖੋਗੇ, ਜੋ ਵੀ ਤੁਸੀਂ ਸ਼ੇਅਰ ਕੀਤਾ ਤੁਹਾਨੂੰ ਇਹ ਯਾਦ ਰਹੇਗਾ ਕਿ ਮੈਂ 2020 ਦੇ ਵਿੱਚ ਸ਼ੁਰੂਆਤ 'ਚ ਇਹ ਕੀਤਾ ਸੀ, ਮੈਂ ਕੀਤਾ ਕਿ ਨਹੀਂ। ਡੋਂਟ ਜੱਜ ਯੋਰ ਸੈਲਫ, ਡੋਂਟ ਬੀਟ ਯੋਰ ਸੈਲਫ ਅਪ ਕਿ ਮੈਂ ਕਿਉਂ ਨਹੀਂ ਕੀਤਾ, ਪਰ ਐਟਲੀਸਟ ਇੱਕ ਗੇਜ ਜਿਹਾ ਹੋ ਜਾਂਦਾ ਕਿ ਹਾਂ ਮੈਂ ਇੰਨਾ ਕੀਤਾ, ਇੰਨਾ ਨਹੀਂ ਕੀਤਾ, ਹੋਰ ਮੈਂ ਕਰਨਾ ਹੈ। ਯੂ ਨੋ, ਜਿਸ ਤਰ੍ਹਾਂ ਮੈਂ ਮਿਨੀਮਾਈਜ਼ ਦਾ ਕਹਿ ਰਹੀ ਹਾਂ, ਮਿਨੀਮਾਈਜ਼ ਕਰਨਾ ਹੈ, ਪਤਾ ਨਹੀਂ ਮੈਂ ਕਿੰਨਾ ਕਰ ਸਕਾਂਗੀ, ਬਟ ਦੈਨ ਉਹ ਦੇਖਾਂਗੇ। ਬਟ ਇਹ ਤੁਸੀਂ ਮੈਨੂੰ ਯਾਦ ਕਰਾਓਗੇ, ਮੇਰੇ ਦੋਸਤ ਮਿੱਤਰ ਮੇਰਾ ਪਰਿਵਾਰ ਯਾਦ ਕਰਾਏਗਾ ਕਿ ਤੂੰ ਇਹ ਕਹਿ ਰਹੀ ਸੀ। ਨੈਕਸਟ ਟਾਈਮ ਮੈਂ ਕੁਛ ਫਾਲਤੂ ਵਾਲੀ ਚੀਜ਼ ਲੈਣ ਲੱਗਾਂਗੀ ਨਾ, ਆਈ ਵਾਂਟ ਅਦਰਸ ਟੂ ਰਿਮਾਈਂਡ ਮੀ ਕਿ ਲੋੜ ਹੈ, ਆਈ ਯੂ ਡੂ ਯੂ ਰੈਲੀ ਨੀਡ ਇਟ। ਸੋ ਇਸ ਪਿੱਛੇ ਸ਼ੇਅਰ ਕਰਨਾ ਜ਼ਰੂਰੀ ਹੈ, ਜ਼ਰੂਰ ਸ਼ੇਅਰ ਕਰੋ। ਮੈਂ ਹੁਣੇ ਹੋਰ ਕਾਲ ਲੈਂਦੀ ਹਾਂ, ਦੇਖਦੇ ਹਾਂ ਕੀ ਕਹਿ ਰਹੇ ਨੇ। ਹੈਲੋ ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ। ਬਿਲਕੁਲ ਬਿਲਕੁਲ ਸੁਣ ਰਹੇ ਜੀ, ਤੁਸੀਂ ਬੋਲੋ, ਅਸੀਂ ਸਾਰੇ ਸੁਣ ਰਹੇ ਹਾਂ। ਬਾਕੀ ਇਹ ਆ ਵੀ ਸਾਨੂੰ ਵੀ ਖੁਸ਼ੀ ਆ, ਪੈਸੇ ਕਹਿੰਦੇ ਆ, ਸਾਡਾ ਵੀ ਸਰੀਰ ਤੰਦਰੁਸਤ ਰਹੇ, ਆਪ ਢਿੱਲਾ ਮੱਠਾ ਰਹਿੰਦਾ, ਇਹ ਵੀ ਮੈਂ ਸਾਲ ਚ ਤੰਦਰੁਸਤ ਰਹੇ, ਪੋਤਰਾ ਸਾਂਭਣ ਜੋਗੇ ਹੋਈ ਜੇ। ਇੱਕ ਟੈਨਸ਼ਨ ਹੈਗੀ ਹੈ ਵੀ ਕੁੜੀ ਗਵਲੀ ਵਿਆਹੀ ਜਾਵੇ, ਟੈਨਸ਼ਨ ਖਤਮ ਹੋ ਜਾਂਦੀ ਹੈ। ਠੀਕ ਹੈ ਠੀਕ ਹੈ, ਬਹੁਤ ਵਧੀਆ ਜੀ, ਥੈਂਕ ਯੂ ਸੋ ਮਚ। ਬਿਲਕੁਲ ਅੱਛਾ, ਮੈਂ ਹੁਣ ਇੰਟੈਂਸ਼ਨ ਬਾਰੇ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਹਾਂ ਕਿ ਇੰਟੈਂਸ਼ਨ ਜਾਂ ਰੈਜ਼ੋਲੂਸ਼ਨ ਨੂੰ ਫਰੇਜ਼ ਕਰਨਾ ਪਏਗਾ, ਮਤਲਬ ਇੱਕ ਵਰਡਸ ਦੇ ਵਿੱਚ ਤੁਸੀਂ ਕੀ ਬੋਲਣਾ, ਕਿਉਂਕਿ ਅਗਰ ਅਸੀਂ ਸੋਚਦੇ ਹਾਂ ਕਿ ਵਾਹਿਗੁਰੂ ਇੰਜ ਕਰੇ ਤਾਂ ਅਸੀਂ ਉਹ ਵਿਸ਼ ਕਹਾਂਗੇ, ਅਸੀਂ ਵਿਸ਼ ਕਰ ਰਹੇ ਹਾਂ ਕਿ ਇਹ ਚੀਜ਼ ਹੋਏ, ਪਰ ਅਗਰ ਆਪਣੀ ਇੰਟੈਂਸ਼ਨ ਜੋ ਰੈਜ਼ੋਲੂਸ਼ਨ ਦੀ ਫੋਰਮ ਦੇ ਵਿੱਚ ਅਸੀਂ ਇੰਟੈਂਸ਼ਨ ਪ੍ਰਗਟ ਕਰ ਰਹੇ ਹਾਂ, ਉਹਦੀ ਇੱਕ ਵਰਡਸ ਆਪਣੇ ਆਪ ਵਾਸਤੇ ਜ਼ਰੂਰੀ ਹੈ ਕਿ ਮੈਂ ਇੰਜ ਕਰਾਂ, ਜੋ ਤੁਸੀਂ ਚਾਹੁੰਦੇ ਹੋ ਕਿ ਹੋਏ ਉਹਦੇ 'ਚ ਤੁਹਾਡੀ ਐਫਰਟ ਕੀ ਹੈ, ਤੁਹਾਡਾ ਐਕਸ਼ਨ ਕੀ ਹੈ, ਥੋਟਸ ਔਰ ਇੰਟੈਂਸ਼ਨ ਹੈ, ਬਟ ਦੈਨ ਇੱਕ ਕਮਿਟਮੈਂਟ ਆਪਣੇ ਨਾਲ ਕਿ ਮੈਂ ਉਸ ਵਾਸਤੇ ਕੀ ਕਰਾਂ। ਜਿਵੇਂ ਇਹਨਾਂ ਨੇ ਸਿਹਤ ਦੀ ਗੱਲ ਕੀਤੀ ਕਿ ਸਾਡੀ ਤੰਦਰੁਸਤੀ ਹੋਵੇ, ਉਹਦੇ ਵਿੱਚ ਜਿਹੜੀ ਸਮਝ ਆ ਰਹੀ ਹੈ ਉਹਦਾ ਹੈ ਕਿ ਰੱਬ ਕਰੇ ਅਸੀਂ ਤੰਦਰੁਸਤ ਰਹੀਏ, ਬਟ ਅਸੀਂ ਜੋ ਇਸ ਵੇਲੇ ਗੱਲ ਕਰ ਰਹੇ ਹਾਂ ਨਾਲ ਹੀ ਉਹਦੇ ਨਾਲ ਇਹ ਹੈ ਕਿ ਜਿਵੇਂ ਕਰਮਜੀਤ ਨੇ ਕਿਹਾ ਕਿ ਕਿਉਂਕਿ ਅਸੀਂ ਏਜ ਦੇ ਨਾਲ ਐਨਰਜੀ ਲੋਅ ਹੋ ਰਹੀ ਹੈ, ਮੈਂ ਸਪੈਸ਼ਲ ਐਫਰਟ ਪਾਵਾਂ ਕਿ ਮੈਂ ਕਿਵੇਂ ਤੰਦਰੁਸਤ ਰਹਿਣਾ, ਮੈਂ ਆਪਣੀ ਸਿਹਤ ਦੇ ਹਿਸਾਬ ਨਾਲ, ਆਪਣੀ ਉਮਰ ਦੇ ਹਿਸਾਬ ਨਾਲ, ਆਪਣੀ ਕਪੈਸਿਟੀ ਦੇ ਹਿਸਾਬ ਨਾਲ, ਆਪਣੀ ਜੋ ਵੀ ਤੁਹਾਡੀ ਪਰਸਨਲ ਨੀਡਸ ਹੈ ਬੋਡੀ ਦੀਆਂ ਉਹਦੇ ਹਿਸਾਬ ਨਾਲ ਮੈਂ ਮੂਵ ਜ਼ਿਆਦਾ ਕਰਾਂ, ਜਾਂ ਮੈਂ ਵਾਕ ਜ਼ਿਆਦਾ ਕਰਾਂ, ਜਾਂ ਮੈਂ ਐਕਸਰਸਾਈਜ਼ ਜ਼ਿਆਦਾ ਕਰਾਂ, ਜਾਂ ਮੈਂ ਖਾਣ ਦਾ ਕਿਸ ਤਰ੍ਹਾਂ ਹੈਲਦੀ ਖਾਣਾ ਹੈ, ਮੈਂ ਆਪਣੀ ਥੋੜ੍ਹੀ ਥੋੜ੍ਹਾ ਸ਼ਿਫਟ ਕਰਾਂ, ਉਹ ਸਾਰੀਆਂ ਚੀਜ਼ਾਂ। ਸੋ ਮਤਲਬ ਕਹਿਣ ਦਾ ਕਿ ਅੱਜ ਦੇ ਉਹਦੇ ਵਿੱਚ ਅਸੀਂ ਉਹਨੂੰ ਸੈਂਟੈਂਸ ਨੂੰ ਫਰੇਜ਼ ਕਿਵੇਂ ਕਰਨਾ ਹੈ ਕਿ ਇਹ ਮੈਂ 2020 ਦੇ ਵਿੱਚ ਚਾਹੁੰਦੀ ਹਾਂ ਕਿ ਮੈਂ ਇਹ ਚੀਜ਼ ਕਰਾਂ। ਠੀਕ ਹੈ, ਲੈਟਸ ਸੀ ਹੋਰ ਕੀ ਕਹਿ ਰਹੇ ਨੇ, ਇਹਨਾਂ ਨੂੰ ਪੁੱਛਦੇ ਹਾਂ। ਹੈਲੋ ਹੈਲੋ, ਹਾਂਜੀ ਸੁਦਰਸ਼ਨ ਜੀ, ਹੈਪੀ ਨਿਊ ਇਅਰ, ਵੈਰੀ ਹੈਪੀ ਨਿਊ ਇਅਰ, ਵੈਰੀ ਹੈਪੀ ਨਿਊ ਇਅਰ ਟੂ ਯੂ। ਦੱਸੋ ਕੀ ਕਹਿ ਰਹੇ ਨੇ ਅੱਜ। ਥੈਂਕ ਯੂ ਸੋ ਮਚ। ਤੁਸੀਂ, ਮੈਂ ਦੇਖਿਆ ਕਿ ਤੁਸੀਂ ਯੂ ਨੋ ਫੇਸ ਪੇਜ ਤੇ ਕਿਹਾ ਕਿ ਇੱਕ ਅੱਛਾ ਇਨਸਾਨ ਬਣਨਾ 2020 ਦਾ, ਗੁੱਡ ਹਿਊਮਨ, ਦਿਸ ਇਜ਼ ਮੇਰੀ ਇੰਟੈਂਸ਼ਨ ਜਿਹੜੀ ਹੈ। ਵੈਸੇ ਤਾਂ ਮੇਰੇ ਖਿਆਲ ਮੈਂ ਗੁੱਡ ਹਿਊਮਨ ਹੈਗੀ ਹਾਂ, ਪਰ ਮੈਂ ਹੋਰ ਅੱਛਾ ਹਿਊਮਨ ਬੀਂਗ ਬਣਾ ਤੇ ਮੈਨੂੰ ਸਾਰੇ ਅੱਛੇ ਅੱਛੇ ਲੋਕ ਫਾਲੋ ਕਰਨ, ਮੈਂ ਉਹਨਾਂ ਨੂੰ ਫਾਲੋ ਕਰਾਂ ਤੇ ਬਹੁਤ ਅੱਛਾ। ਹੋਰ ਮੇਰੀ ਕੋਈ ਇੰਟੈਂਸ਼ਨ ਨਹੀਂ ਹੈ ਕਿ ਬਹੁਤ ਵੱਡੀਆਂ ਮੇਰੀਆਂ ਕੋਈ ਇੱਛਾਵਾਂ ਨਹੀਂ ਹਨ, ਕੁਛ ਨਹੀਂ ਹੈ, ਤੇ ਬਸ ਇਹ ਹੈ ਕਿ ਆਪਣਾ ਖੁਸ਼ ਰਹੋ। ਬਿਲਕੁਲ, ਮੈਂ ਜ਼ਿੰਦਗੀ ਕਾ ਸਾਥ ਨਿਭਾਤਾ ਚਲਾ ਗਿਆ, ਹਰ ਫਿਕਰ ਕੋ ਧੂਮ ਉਡਾਤਾ ਚਲਾ ਗਿਆ। ਕਿਆ ਬਾਤ ਹੈ, ਬਿਲਕੁਲ ਬਿਲਕੁਲ, ਮਤਲਬ ਟੂ ਲਿਵ ਲਾਈਫ ਫੁੱਲੀ, ਜੋ ਮਰਜ਼ੀ ਹੋਣਾ ਹੈ ਉਹ ਹੋਣਾ ਹੈ।
ਮੇਰੀ ਇੰਟੈਂਸ਼ਨ ਹੈ ਕਿ ਮੈਂ ਆਪਣਾ ਅਗਲੇ ਮਹੀਨੇ ਇੰਡੀਆ ਜਾਵਾਂ, ਆਪਣੇ ਸਾਰੇ ਨਜ਼ਦੀਕੀ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਪਿਆਰੇ ਪਿਆਰੇ ਭੈਣ ਭਾਈਆਂ ਨੂੰ ਮਿਲ ਕੇ ਆਵਾਂ। ਤੇਰੀ ਜ਼ਿੰਦਗੀ ਮੌਕਾ ਦਿੰਦੀ ਹੈ ਕਿ ਨਹੀਂ ਦਿੰਦੀ, ਸੋ ਜਿਹੜਾ ਕੰਮ ਹੋ ਸਕੇ ਉਹਨੂੰ ਕਰ ਲਓ, ਠੀਕ ਹੈ, ਗੁੰਝਲੇ ਨਹੀਂ ਕਰੋ। ਠੀਕ ਹੈ, ਬਹੁਤ ਵਧੀਆ, ਥੈਂਕ ਯੂ ਸੋ ਮਚ ਸੁਦਰਸ਼ਨ ਜੀ। ਮੈਨੂੰ ਇਹਨਾਂ ਦੇ ਸੈਂਟੈਂਸ ਦੇ ਵਿੱਚੋਂ ਕਿ ਜੋ ਕਰਨਾ ਨਾ ਕਰ ਲਓ, ਪੂਰੀ ਤਰ੍ਹਾਂ ਕਰੋ, ਉਹਨੂੰ ਕੰਮ ਨਾ ਸਮਝੋ। ਬਟ ਹਾਂ, ਕਿ ਮੈਂ ਜਿਵੇਂ ਨਾ, ਮੈਨੂੰ ਨਹੀਂ ਪਤਾ ਕੱਲ੍ਹ ਕਦੋਂ ਕੀ ਹੈਗਾ, ਪਰ ਜਦੋਂ ਮੌਕਾ ਮਿਲੇ ਮੈਂ ਸਾਰਿਆਂ ਨੂੰ ਆਪਣੇ ਪਿਆਰਿਆਂ ਨੂੰ ਮਿਲ ਲਵਾਂ। ਬਹੁਤ ਵਧੀਆ, ਲੈਟ ਮੀ ਟੇਕ ਵਨ ਮੋਰ ਕਾਲ ਬਿਫੋਰ ਆਈ ਗੋ ਔਨ ਬ੍ਰੇਕ। ਹੈਲੋ, ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ, ਹੈਪੀ ਨਿਊ ਈਅਰ, ਗੋਡ ਬਲੈਸ ਯੂ ਐਂਡ ਯੂਅਰ ਜਸਟ ਫੈਮਿਲੀ। ਥੈਂਕ ਯੂ ਜੀ, ਥੈਂਕ ਯੂ ਬਲ ਸਾਹਿਬ, ਕੀ ਹਾਲ ਤੁਹਾਡਾ? And fill your heart and home with never ending happiness. Thank you ji, thank you, thank you so much. Dasso vees aur vee de bare ki khayal hai? Kaundi gal ji, socha sochna aiye je soche lakhwar. Acha ji, tuhi vekho jadon apan nikke hunde aa nange pehri bhajje jande oh vi bade enjoy karida hega. Bilkul ji, ye school ch aage hun nalo sahoolatan ghati oh vi badi life vadhiya hai ji। ਪੈਸਿਆਂ ਨਾਲ ਕਦੀ ਵੀ ਕੋਈ ਬੰਦਾ ਸੁੱਖ ਨਹੀਂ ਖਰੀਦ ਸਕਦਾ, ਜਾਇ ਨਹੀਂ ਖਰੀਦ ਸਕਦਾ। ਤੇ ਤੁਸੀਂ ਵੇਖੋ, ਐਵਰੀ ਟਾਈਮ ਇੰਜੋਏ ਕਰਨਾ ਚਾਹੀਦਾ, ਭਾਵੇਂ ਕੰਮ ਕਰਕੇ ਵੀ ਖੁਸ਼ੀ ਮਿਲਦੀ ਹੈ, ਰਸੋਈ 'ਚ ਵੀ ਖੁਸ਼ੀ ਮਿਲਦੀ ਹੈ, ਜੇ ਤੁਸੀਂ ਆਪਣੇ ਪੂਰੇ ਆਪਣੇ ਤਨੋ ਮਨੋ ਖੁਸ਼ ਜਿਹੇ। ਤੁਸੀਂ ਆਪਣੀ ਇੰਟੈਂਸ਼ਨ 2020 ਦੀ ਨਹੀਂ ਸ਼ੇਅਰ ਕੀਤੀ, ਬਹੁਤ ਵਧੀਆ ਗੱਲ ਹੈ। ਲੱਗਾ ਜੀ, ਹਾਂਜੀ ਬੋਲੋ। ਕਿ ਯਾਰ ਹਮਾਰੀ ਬਾਸ ਨੂੰ ਐਸਾ ਇੱਕ ਇਨਸਾਨ ਚੁਣੋ ਜਿਸ ਨੇ ਪਾਪ ਨਾ ਕੀਆ ਉਹ ਤੋਂ ਜੋ ਪਾਪੀ ਨਾ ਹੋ। ਰੋਟੀ ਪਿਕਚਰ ਦਾ ਗਾਣਾ ਯਾਦ ਆਉਂਦਾ, ਜਦੋਂ ਪੱਥਰ ਮਾਰ ਲਿਆ ਸੀ ਤੇ ਸਾਰਿਆਂ ਦੇ ਹੱਥ ਛੁੱਟ ਗਏ, ਜਦੋਂ ਅੰਦਰ ਆਪਣੀ ਆਤਮਾ ਨੂੰ ਝੰਜੋੜਿਆ ਸੀ। ਤੇ ਸਾਨੂੰ ਇਨਸਾਨ ਬਣਨ ਦੀ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਜੀ, ਵੀ 2020 'ਚ ਵੀ ਇਹੋ ਹੀ ਸਾਡਾ ਜਿਹੜਾ ਇਨਸਾਨ ਬਣਨ ਦੀ ਕੋਸ਼ਿਸ਼ ਕਰ ਗਿਆ ਉਤਰ ਗਿਆ, ਬਹੁਤ ਆਲੇ ਦੁਆਲੇ ਸਾਰੇ ਸਮਾਜ ਨੂੰ ਵੀ ਚਾਨਣ ਦਊਗਾ। ਧੰਨਵਾਦ ਜੀ, ਥੈਂਕ ਯੂ, ਥੈਂਕ ਯੂ ਬਲ ਸਾਹਿਬ, ਬਹੁਤ ਵਧੀਆ। ਬਲ ਸਾਹਿਬ ਦੇ ਗਾਣੇ ਤੋਂ ਵੀ ਮੈਨੂੰ ਤਿਆਰੀ ਹੈ ਕਿ ਸਟਾਪ ਬੀਂਗ ਜਜਮੈਂਟਲ, ਕਿਉਂਕਿ ਅਸੀਂ ਸਾਰੇ ਕੋਈ ਵੀ ਪਰਫੈਕਟ ਨਹੀਂ ਆ, ਪਰ ਬਹੁਤ ਵਾਰੀ ਸਾਨੂੰ ਬਹੁਤ ਆਸਾਨ ਹੁੰਦਾ ਦੂਜੇ ਤੇ ਉਂਗਲੀ ਉਠਾਉਣਾ। ਸੋ ਇੱਕ ਇਹ ਸਾਡਾ ਸਾਰਿਆਂ ਦਾ ਜ਼ਰੂਰ ਇੰਟੈਂਸ਼ਨ ਹੋਣੀ ਚਾਹੀਦੀ ਹੈ ਕਿ ਦੂਜੇ ਦੇ ਉੱਤੇ ਉਂਗਲੀ ਨਾ ਉਠਾਈਏ, ਆਪਣੀ ਡਿਵੈਲਪਮੈਂਟ ਵੱਲ ਦੇਖੀਏ। ਲੈਟ ਮੀ ਟੇਕ ਅ ਸ਼ਾਰਟ ਬ੍ਰੇਕ ਐਂਡ ਕਮ ਬੈਕ। ਸਾਰਿਆਂ ਦਾ ਫਿਰ ਸਵਾਗਤ ਹੈ। ਜ਼ਰੂਰ ਜ਼ਰੂਰ, ਤੁਹਾਡੀ ਇੰਟੈਂਸ਼ਨ ਕੀ ਹੈ 2020 ਦੀ, ਜ਼ਰੂਰ ਗੱਲ ਕਰੋ। ਕਿਉਂ ਜ਼ਰੂਰੀ ਹੈ? ਕਿਉਂਕਿ ਜਦੋਂ ਸਾਰਿਆਂ ਨਾਲ ਸਾਂਝਾ ਕਰਦੇ ਹਾਂ ਉਹ ਗੱਲ ਪੂਰੀ ਹੁੰਦੀ ਹੈ। ਬਹੁਤ ਸਾਰੇ ਰੀਜ਼ਨਸ ਹੈ, ਸੋ ਜ਼ਰੂਰ ਆਪਣੀ ਗੱਲ ਕਰੋ, ਨਾਲ ਹੀ ਟਵਿਸਟ ਆਪਣੇ ਲਵਡ ਵਨ ਬਾਰੇ, ਉਹਨਾਂ ਬਾਰੇ ਵੀ ਦੱਸੋ ਕਿ ਉਹਨਾਂ ਬਾਰੇ ਕੀ ਇੰਟੈਂਸ਼ਨ ਰੱਖਦੇ ਹੋ, ਜਾਂ ਉਹਨਾਂ ਬਾਰੇ ਤੁਸੀਂ ਕੀ ਚਾਹੁੰਦੇ ਹੋ ਕਿ ਉਹ ਆਪਣੇ 2020 ਬਾਰੇ ਕੀ ਇੰਟੈਂਸ਼ਨ ਰੱਖਣ, ਕਰਕੇ ਦੇਖੋ। ਲੈਟਸ ਸੀ ਕੌਣ ਕੀ ਕਾਲ ਕਰਦੇ ਆ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਅਰਮਨ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਗਿਆਨ ਸਿੰਘ ਜੀ, ਬਹੁਤ ਬਹੁਤ ਹੈਪੀ ਨਿਊ ਈਅਰ, ਹੈਪੀ ਨਿਊ ਈਅਰ ਤੁਹਾਨੂੰ ਵੀ ਜੀ, ਬਹੁਤ ਬਹੁਤ ਸਾਰੀ ਜਸ ਪਰਿਵਾਰ ਨੂੰ ਜੀ ਜੀ। ਦੱਸੋ 2020 ਦੀ ਕੀ ਖਿਆਲ ਹੈ ਅਰਮਨ ਜੀ? ਮੈਂ ਤਾਂ ਪਲਾਨ ਕਰਦਾ ਹੀ ਨਹੀਂਗਾ ਸਾਲਾਂ ਵੱਧੇ ਪਹਿਲਾਂ ਹੀ, ਓਕੇ, ਸਮੇਂ ਸਮੇਂ ਨਾਲ ਮੈਂ ਕਰ ਲੈਣਾ ਜੋ ਕਰਨਾ ਹੁੰਦਾ, ਠੀਕ ਨੇ, ਠੀਕ ਹੈ, ਕੋਈ ਹਾਂ ਆਪਣਾ ਆਪਣੀ ਸੋਚ ਹੁੰਦੀ ਹਰ ਇੱਕ ਦੀ, ਬਿਲਕੁਲ ਬਿਲਕੁਲ। ਹੁਣ ਅੱਜ ਤੱਕ ਮੈਂ ਕਿਸੇ ਤੇ ਨਿਰਭਰ ਨਹੀਂ ਹੋਇਆ ਜੀ, ਆਪਣੇ ਕਾਰਜ ਮੋਸਟਲੀ ਆਪ ਕਰਨ ਦੀ ਕੋਸ਼ਿਸ਼ ਕੀਤੀ ਆ, ਸ਼ੁਕਰ, ਔਰ ਮਹਾਰਾਜ ਦੀ ਨਾਲ ਹੈਲਪ ਹੋਈ ਹੈ ਤੇ ਮੈਂ ਕਰ ਲਿਆ, ਠੀਕ ਨਹੀਂ ਜੀ ਜੀ ਜੀ। ਆਪਣੇ ਬੱਚੇ ਵਿਆਹੇ, ਬੱਚਿਆਂ ਦੇ ਬੱਚੇ ਵਿਆਹੇ, ਬੱਚਿਆਂ ਦੇ ਗਾਂਹ ਬੱਚੇ ਵੀ ਵਿਆਹਣ ਜੋਗੇ ਹੋਣ ਵਾਲੇ ਆ, 10-12-13 ਸਾਲ ਦੇ ਹੋ ਗਏ ਆ, ਠੀਕ ਨਹੀਂ, ਹਾਂਜੀ, ਤੇ ਹੁਣ ਹੁਣ ਕੰਮ ਤਾਂ ਮੇਰੇ ਕੋਲ ਹੈ ਕੋਈ ਨਹੀਂ ਇਸ ਵੇਲੇ ਕਰਨ ਨੂੰ, ਹਾਂਜੀ, ਠੀਕ ਨੇ ਜੀ, ਹਾਂਜੀ, ਤੇ ਹੁਣ ਤੇ ਚਲੋ ਅਸੀਂ 90 ਨੂੰ ਪਹੁੰਚਣ ਵਾਲੇ ਹੋਏ ਆ ਥੋੜੇ 2-3 ਸਾਲ ਚ, ਠੀਕ ਨਹੀਂ, ਤੇ ਮਹਾਰਾਜ ਦੀ ਕਿਰਪਾ ਹੈਗੀ ਕਿ ਸਾਰੇ ਅੰਗ ਚੱਲਦੇ ਆ, ਕੋਈ ਕਿਸੇ ਗੱਲ ਦੀ ਕੋਈ ਇਹੋ ਜਿਹੀ ਹੈ ਨੀ ਵੀ ਸਾਨੂੰ ਕੋਈ ਆ ਪ੍ਰੋਬਲਮ ਹੈਗੀ ਆ, ਕਿਸੇ ਗੱਲ ਕਿਸੇ ਚੀਜ਼ ਦੀ ਪ੍ਰੋਬਲਮ ਲਈ ਹੈ ਨੀ, ਕੋਈ ਕਹਿੰਦਾ ਮੈਂ ਫਾਈਨੈਂਸ਼ਲੀ ਬੜੀ ਅੱਛੀ ਸਟੇਟ ਹੈ, ਬਹੁਤ ਬਹੁਤ ਸ਼ੁਕਰ ਹੈ ਕਿ ਇਹ ਤੁਸੀਂ ਮਤਲਬ ਨਾ ਲਾਈਫ ਦੇਖ ਰਹੇ ਹੋ ਜਿਹਦੇ ਚ ਥੋੜੀ ਜਿਹੀ ਤਸੱਲੀ ਹੈ ਕਿ ਸਾਰਾ ਕੁਝ ਕੀਤਾ, ਬਿਲਕੁਲ ਆਪਾਂ ਤਸੱਲੀ ਆ, ਅੱਜ ਤੱਕ ਮਹਾਰਾਜ ਦੀ ਕਿਰਪਾ ਨਾਲ ਹੀ ਸਭ ਕੁਝ ਹੋਇਆ, ਮੈਂ ਕੁਝ ਨਹੀਂ ਕੀਤਾ,
ਸੋ ਐਸ ਇਸ ਟਾਈਮ ਤੇ ਜਦੋਂ ਸਾਰੀ ਚੀਜ਼ਾਂ ਦੀ ਤਸੱਲੀ ਹੁੰਦੀ ਤੇ ਸਟੇਟ ਆਫ ਮਾਈਂਡ ਕੀ ਹੁੰਦਾ ਮੈਨੂੰ ਸ਼ੇਅਰ ਕਰੋ ਥੋੜਾ ਜਿਹਾ ਵੀ ਨਵਾਂ ਸਾਲ ਹੈ ਸਾਰੇ ਆਪਣਾ ਆਪਣਾ ਰੈਜ਼ੋਲੂਸ਼ਨ ਬਣਾ ਰਹੇ ਤੁਹਾਡੇ ਦਿਮਾਗ 'ਚ ਆਉਂਦਾ ਵੀ ਜੋ ਚੱਲ ਰਿਹਾ ਵਧੀਆ ਚੱਲ ਰਿਹਾ ਹਾਂ ਜੀ ਸਮਾਂ ਬਦਲੀ ਜਾਂਦਾ ਹਰਵਨ ਜੀ ਸਮਾਂ ਪਈ ਅਸੀਂ ਬਹੁਤ ਸਮਾਂ ਉਹ ਦੇਖਿਆ ਗਰੀਬੀ ਵਾਲਾ ਵੀ ਦੇਖਿਆ ਦੂਏ ਤੇ ਨਿਰਭਰ ਹੋਣ ਦਾ ਵੀ ਦੇਖਿਆ ਦੂਏ ਤੇ ਰੋਹ ਪਾਉਣ ਵਾਲਾ ਸਾਰੇ ਸਮੇਂ ਦੇਖੇ ਅਸੀਂ ਤੇ ਅਸੀਂ ਬਿਲਕੁਲ ਬਰਾਬਰ ਰਹੇ ਸਾਰਿਆਂ ਨਾਲ ਹਰ ਇੱਕ ਜੀ ਠੀਕ ਨਹੀਂ ਤੇ ਕੋਸ਼ਿਸ਼ ਕਰਨੀ ਚਾਹੀਦੀ ਇਨਸਾਨ ਨੂੰ ਕਿਸੇ ਡਿਪੈਂਡੈਂਟ ਨਹੀਂ ਹੋਣਾ ਚਾਹੀਦਾ ਹੈ ਜੀ ਹਰ ਇਨਸਾਨ ਆਪਣੀ ਆਪਣੀ ਸਿਹਤ ਦਾ ਧਿਆਨ ਰੱਖੇ ਆਪਣੇ ਜੋ ਜ਼ਿੰਮੇਵਾਰੀਆਂ ਉਹਦਾ ਧਿਆਨ ਆਪ ਰੱਖੇ ਦੂਏ ਦੇ ਨਾ ਆਸ ਰੱਖੇ ਮੇਰਾ ਉਹ ਕਰੇ ਆਪਣੇ ਆਪ ਤੇ ਰੱਖੇ ਤੇ ਪਰਮਾਤਮਾ ਹੈਲਪ ਉਹਦੀ ਕਰ ਦਿੰਦਾ ਹੋ ਜਾਂਦੇ ਆ ਹੁਣ ਜਿੱਦਾਂ ਬੀਬੀ ਕਹਿੰਦੀ ਆ ਇੱਥੇ ਮੈਂ ਬੈਠੀ ਆ ਮੈਨੂੰ ਕੁੜੀ ਦਾ ਫਿਕਰ ਆ ਮੈਂ ਤਾਂ ਉਹਨੂੰ ਰਾਏ ਦੇ ਵੀ ਚੁੱਕਾ ਦੇ ਵੀ ਦੇਣਾ ਵੀ ਤੂੰ ਇੱਥੇ ਕਾਹਨੂੰ ਬੈਠੀ ਆ ਕੁੜੀ ਤੇਰੀ ਇਕੱਲੀ ਵਿਚਾਰੀ ਇੰਡੀਆ ਬੈਠੀ ਆ ਤੇ ਜਾ ਕਰ ਦੂਏ ਦੇ ਘਰ ਇੱਥੇ ਬੈਠੀ ਕਿੱਦਾਂ ਹੋ ਜਾਊਗਾ ਏਦਾਂ ਕਹਿਣਾ ਜੀ ਮੇਰਾ ਇੱਥੇ ਬੈਠਿਆ ਹੋ ਜਾਏ ਇੱਥੇ ਅਸੀਂ ਹੁਣ ਕੰਮ ਮੰਮੀ ਨੀ ਕਰਦਾ ਕੰਮ ਉਹ ਵੀ ਨੀ ਕਰਦੀ ਬੀਬੀ ਵੀ ਮੈਂ ਤਾਂ ਨੀ ਡਿਪੈਂਡੈਂਟ ਦੂਏ ਤੇ ਮੇਰਾ ਤਾਂ ਕੋਈ ਕੰਮ ਹੋਵੇ ਇੰਡੀਆ ਦਾ ਬਟ ਮੈਂ ਜਾ ਕਰ ਆਉਣਾ ਮੈਂ ਕਿਸੇ ਨੂੰ ਨੀ ਕਹਿੰਦਾ ਮੈਂ ਕਰਕੇ ਦੇ ਨਹੀਂ ਬਹੁਤ ਵਧੀਆ ਇਸ ਤਰ੍ਹਾਂ ਪਰਸਨਲੀ ਕੋਈ ਅਸੀਂ ਨਹੀਂ ਐਂਟਰਟੇਨ ਕਰਦੇ ਆਪਣਾ ਆਪਣੀ ਗੱਲ ਸਾਰਿਆਂ ਮਨ ਦੇ ਵਿੱਚ ਕਰੀਏ ਪਰ ਇਹ ਵੀ ਮੈਂ ਦੇਖਣਾ ਜਿਵੇਂ ਤੁਸੀਂ ਕਿਹਾ ਵੀ ਆਪਣੇ ਆਪਣਾ ਸੁਭਾਅ ਇਦਾਂ ਦਾ ਵੀ ਆਪਣੇ ਆਪਣਾ ਕੰਮ ਆਪ ਹੀ ਕੀਤਾ ਦੂਏ ਤੇ ਨਹੀਂ ਸਿੱਟਿਆ ਠੀਕ ਨਹੀਂ ਤੇ ਬੜੇ ਸੋ ਬਹੁਤ ਵਧੀਆ ਤੁਹਾਡੀ ਇੰਟੈਂਸ਼ਨਸ ਤੁਹਾਡੀ ਤਸੱਲੀ ਦੇ ਨਾਲ ਮੈਨੂੰ ਜੋ ਸਮਝ ਆ ਰਹੀ ਹੈ ਕਿ ਬਾਕੀਆਂ ਵਾਸਤੇ ਜਿਸ ਏਜ ਵਿੱਚ ਗਿਆਨ ਸਿੰਘ ਜੀ ਹੈਗੇ ਔਰ ਤਸੱਲੀ ਹੈ ਸਭ ਕੁਝ ਕੰਮ ਯੂ ਨੋ ਸਾਰੇ ਵਾਹਿਗੁਰੂ ਦੀ ਉਹਦੇ ਨਾਲ ਹੋਏ ਹੋਏ ਹੈ ਪਰ ਬਾਕੀਆਂ ਵਾਸਤੇ ਉਹਨਾਂ ਦਾ ਮਤਲਬ ਇਹ ਹੈ ਕਿ ਠੀਕ ਹੈ ਹਰ ਵੇਲੇ ਉਹਨਾਂ ਦੀ ਕਿਰਪਾ ਨਾਲ ਸਭ ਕੁਝ ਹੋ ਰਿਹਾ ਪਰ ਆਪਣੀ ਐਫਰਟ ਨਹੀਂ ਛੋੜਨੀ ਜੇ ਤੁਸੀਂ ਚਾਹੁੰਦੇ ਹੋ ਕਿ ਵਿਸ਼ਫੁਲ ਕਿ ਇਹ ਚੀਜ਼ ਹੋਏ ਉਹਦੇ 'ਚ ਦੇਖੋ ਬੈਠ ਕੇ ਕਿ ਮੈਂ ਕੀ ਕਰ ਸਕਦਾ ਅਤੇ ਉਹਦੇ 'ਚ ਥੋੜ੍ਹੀ ਐਫਰਟ ਪਾਓ ਆਈ ਮੀਨ ਇਹ ਵੀ ਇੱਕ ਡਿਫਰੈਂਟ ਸ਼ੋਅ ਵਾਸਤੇ ਪੂਰੀ ਡਿਬੇਟ ਹੈ ਕਿ ਕਿੰਨੀ ਐਫਰਟ ਪਾਉਣੀ ਹੈ ਅਤੇ ਕਿੰਨੀ ਸਰੈਂਡਰ ਵੀ ਕਰਨਾ ਬਟ ਮਨ ਦੇ ਵਿੱਚ ਅਗਰ ਤੁਹਾਡੇ ਖਿਆਲ ਹੈ ਕਿ ਮੈਂ ਇਹ ਚੀਜ਼ ਹੋ ਜਾਏ ਅਤੇ ਉਹਦੇ ਵਿੱਚ ਤੁਸੀਂ ਕੀ ਕਰ ਰਹੇ ਹੋ ਵਿੱਚ ਉਹ ਮੈਨੂੰ ਲੱਗਦਾ ਗਿਆਨ ਸਿੰਘ ਜੀ ਦਾ ਇੱਕ ਮੈਸੇਜ ਜ਼ਰੂਰ ਹੈ ਸਾਰਿਆਂ ਨੂੰ ਐਂਡ ਅਸੀਂ ਬਿਲਕੁਲ ਕਦਰ ਕਰਦੇ ਹਾਂ ਮਾਣ ਕਰਦੇ ਹਾਂ ਉਹਨਾਂ ਦੇ ਐਕਸਪੀਰੀਅੰਸ ਦੀ ਉਹਨਾਂ ਦੇ ਤਜਰਬੇ ਦੀ ਸੋ ਦੈਟ ਅਸੀਂ ਉਸ ਤੋਂ ਕੁਝ ਸਿੱਖ ਸਕੀਏ ਸੋ ਲੈਟ ਮੀ ਟੇਕ ਅਨਦਰ ਕਾਲ ਲੈਟ ਸੀ ਕੀ ਕਹਿ ਰਹੇ ਨੇ ਹੈਲੋ ਹੈਲੋ ਅਰਵਿੰਦ ਜੀ ਹਾਂਜੀ ਸਤਿ ਸ਼੍ਰੀ ਅਕਾਲ ਸੁਰਜੀਤ ਜੀ ਕੀ ਹਾਲ ਤੁਹਾਡਾ ਸਤਿ ਸ਼੍ਰੀ ਅਕਾਲ ਅਰਵਾ ਸ਼ਰਮਾ ਪਿਆਰ ਅਰਵਿੰਦ ਜੀ ਤੁਸੀਂ ਬੜੇ ਸੋਹਣੇ ਲੱਗਦੇ ਹੋ ਥੈਂਕ ਯੂ ਤੁਹਾਡਾ ਵਿਚਾਰ ਵੀ ਮੈਂ ਸੁਣ ਲਿਆ ਹੈਨਾ ਹਾਂਜੀ ਵਿਚਾਰ ਸੁਣ ਲਿਆ ਬਹੁਤ ਵਧੀਆ ਅਸੀਂ ਧੀਆਂ ਪੁੱਤ ਅਸੀਂ ਪਹਿਲਾਂ ਬਾਪੂ ਦੇ ਘਰੇ ਚਾਰ ਧੀਆਂ ਸੀ ਚਾਰ ਦੋ ਭਰਾ ਸੀ ਇਹ ਵਧੀਆ ਇੱਥੇ ਕੰਮ ਕਰਦੇ ਸੀ ਸਾਰਾ ਕੰਮ ਕੀਤਾ ਪੜ੍ਹਾਈਆਂ ਵੀ ਕੀਤੀਆਂ ਸਾਰੇ ਭਰਾਵਾਂ ਦੇ ਵਿਆਹ ਵੀ ਹੋਏ ਸਾਡੇ ਸਾਡੇ ਵਿਆਹ ਵੀ ਵਧੀਆ ਸਾਡੇ ਬਾਪੂ ਜੀ ਨੇ ਕੀਤੇ ਜੀ ਦੇਖੋ ਜੀ ਹੁਣ ਮੈਂ ਨਾ ਅੱਜ ਹੁਣ ਮੈਂ ਕਿਹਾ ਵੀ ਦੇਖੀਏ ਅਰਵਿੰਦ ਦਾ ਮੇਰਾ ਮੁੰਡਾ ਤੇ ਮੇਰੇ ਮੇਰੇ ਘਰ ਵਾਲਾ ਮੇਰਾ ਭਰਾ ਥੋੜਾ ਜਿਹਾ ਬਿਮਾਰ ਆ ਕੈਨੇਡਾ ਉਹਦਾ ਪਤਾ ਲੈਣ ਗਏ ਆ ਤੇ ਮੈਂ ਇਕੱਲੀ ਆ ਦੇਖੋ ਅੱਛਾ ਜੀ ਸੋ 2020 ਚ ਤੁਸੀਂ ਕੀ ਦੇਖਦੇ ਹੋ ਕੀ ਕਰਨਾ ਚਾਹੁੰਦੇ ਹੋ ਇਸ ਨਵੇਂ ਸਾਲ ਚ ਹਾਂਜੀ ਤੇ ਫਿਰ ਮੈਂ ਬਸ ਇਹੀ ਅਰਦਾਸ ਕਰੂੰਗੀ ਵੀ ਮੇਰੇ ਭਰਾ ਨੂੰ ਆਰਾਮ ਆ ਜੀ ਮੇਰੇ ਭਰਾ ਨੂੰ ਮੈਂ ਫੋਨ ਕਰਕੇ ਹਟੀ ਆ ਤੇ ਫਿਰ ਹੁਣ ਮੈਂ ਖਾਣਾ ਖਾ ਕੇ ਤੁਹਾਡੀ ਗੱਲ ਸੁਣੀ ਅੱਛਾ ਵੀ ਸਾਰਿਆਂ ਲਈ ਕੁਛ ਕੀਤਾ ਅਸੀਂ ਬੇਟਾ ਸਾਰਿਆਂ ਲਈ ਕੁਛ ਕੀਤਾ ਸਾਡੇ ਬੱਚੇ ਆ ਦੋਤੇ ਦੋਤੀਆਂ ਪੋਤੀਆਂ ਪੁੱਤਰਾ ਹਜੇ ਹੋਇਆ ਨੀ ਗਾ ਤੇ ਚੱਲ ਪਰਮਾਤਮਾ ਤੋਂ ਮੰਗ ਮੰਗਦੇ ਆ ਚੱਲ ਇੱਕ ਪੁੱਤਰ ਜ਼ਰੂਰ ਦੇ ਦੀ ਡੱਬਾ ਤੇ ਪਰ ਤੁਹਾਡਾ ਨਾ ਇੰਨਾ ਸੋਹਣਾ ਵਿਚਾਰ ਵੀ ਮੈਂ ਗਿਆਨ ਸਿੰਘ ਦੀ ਗੱਲ ਸੁਣੀ ਹੈ ਇੱਕ ਵਾਕਈ ਮੈਂ ਸਮਝ ਸਕਦੀ ਹਾਂ ਕਿ ਕਈਆਂ ਦੀ ਸਟੇਟ ਆਫ ਮਾਈਂਡ ਇੰਜ ਹੋਣੀ ਹੈ ਕੀ ਪਿਆ ਨਾ ਅੱਜ ਮੈਂ ਕੀ ਸੋਚ ਰਿਹਾ ਮੈਂ ਕੀ ਸੋਚਾਂ ਤਾਂ ਕਿ ਮੇਰਾ ਸਾਲ ਵਧੀਆ ਹੋਏ ਜੋ ਹੋਣਾ ਨਾ ਉਸੇ ਹਿਸਾਬ ਨਾਲ ਹੋਣਾ ਇੱਕ ਏਜ ਇੱਕ ਐਕਸਪੀਰੀਅੰਸ ਦੇ ਵਿੱਚ ਜ਼ਰੂਰ ਇੱਕ ਮੁਕਾਮ ਐਸਾ ਆਉਂਦਾ ਹੋਣਾ ਜਿਹਦੇ ਲੱਗਦਾ ਕਿ ਸਭ ਕੁਝ ਕਰਕੇ ਦੇਖ ਲਿਆ ਯੂ ਨੋ ਆਪਣੇ ਕਰਨ ਨਾਲ ਹੁੰਦਾ ਨਹੀਂ ਹੁੰਦਾ ਇੱਕ ਇਹ ਡਿਬੇਟ ਵੀ ਖਤਮ ਹੋ ਚੁੱਕੀ ਹੈ ਇਹ ਨਹੀਂ ਕਿ ਉਹਦੇ ਆਨਸਰਸ ਮਿਲ ਗਏ ਹੈ ਬਟ ਉਹ ਕੁਐਸਚਨ ਨਹੀਂ ਰਿਹਾ ਹੁਣ ਸੋ ਇਨ ਅ ਵੇ ਉਹ ਵੀ ਜਿਵੇਂ ਸੁਰਜੀਤ ਜੀ ਕਿ ਮੈਂ ਫਲਾਣੇ ਵਾਸਤੇ ਚਾਹੁੰਦੀ ਹਾਂ ਸਿਹਤ ਠੀਕ ਹੋਏ ਯੂ ਨੋ
ਪੋਤਰਾ ਹੋਏ ਜਾਂ ਜਿੱਥੋਂ ਵੀ, ਉਹਦੇ ਵਾਸਤੇ ਤੁਸੀਂ ਡੈਫੀਨੇਟਲੀ ਜਿਵੇਂ ਅਸੀਂ ਪਹਿਲੇ ਕਹਿ ਰਹੇ ਹਾਂ ਕਿ ਜੋ ਵੀ ਚਾਹੁੰਦੇ ਉਹਦੇ ਵਿੱਚ ਐਫਰਟ ਕਰੋ, ਤੁਸੀਂ ਕੋਈ ਐਫਰਟ ਨਹੀਂ ਕਰਨੀ ਆਫਕੋਰਸ, ਬਟ ਹਾਂ ਇੱਕ ਵਿਸ਼, ਇੱਕ ਵਾਹਿਗੁਰੂ ਨੂੰ ਅਰਦਾਸ, ਇੱਕ ਥੋਟਸ ਉਸ ਪਾਸੇ, ਦੈਟਸ ਆਲ ਯੂ ਕੈਨ ਡੂ, ਯੂ ਨੋ। ਸੋ ਜੋ ਅਸੀਂ ਇੱਕ ਨਿਯਮ ਜਿਹਾ ਬਣਾ ਲੈਂਦੇ ਹਾਂ ਕਿ ਹਾਂ ਨਹੀਂ ਇਸੀ ਤਰ੍ਹਾਂ ਕਰਨਾ, ਉਹ ਵੀ ਕੁਛ ਨਹੀਂ ਹੈ। ਸੋ ਇਟਸ ਵੈਰੀ ਫਲੂਇਡ, ਯੂ ਨੋ, ਕਿ ਤੁਸੀਂ ਕਿਸ ਸਟੇਟ ਆਫ ਮਾਈਂਡ ਦੇ ਵਿੱਚ ਹੁੰਦੇ ਹੋ। ਆਈ ਹੋਪ ਆਈ ਐਮ ਮੇਕਿੰਗ ਸਮ ਸੈਂਸ। ਲੈਟ ਮੀ ਟੇਕ ਅ ਸ਼ਾਰਟ ਬ੍ਰੇਕ ਐਂਡ ਕਮ ਬੈਕ। ਸਾਰਿਆਂ ਦਾ ਫਿਰ ਸਵਾਗਤ ਹੈ। ਗੱਲ ਹੋ ਰਹੀ ਹੈ ਇੰਟੈਂਸ਼ਨਸ ਦੀ, ਵਧੀਆ। ਆਈ ਹੋਪ ਥੋੜ੍ਹਾ ਜਿਹੀ ਕਲੈਰਿਟੀ ਆਈ ਹੋਣੀ ਹੈ। ਰੈਜ਼ੋਲਿਊਸ਼ਨ ਔਰ ਇੰਟੈਂਸ਼ਨਸ ਕੀ ਫਰਕ ਹੈ, ਕਿਉਂ ਇੱਕ ਡਿਫਰੈਂਟ ਨਾਮ ਹੈ? ਸਿਮਿਲਰ ਚੀਜ਼ ਹੈ, ਬਟ ਰੈਜ਼ੋਲਿਊਸ਼ਨ ਬੜੇ ਸਾਲਾਂ ਤੋਂ ਸਕਸੈਸਫੁਲ ਨਹੀਂ ਹੋਏ। ਇਹੀ ਇੱਕ ਬੈਡ ਰੈਪੂਟੇਸ਼ਨ ਦੀ ਗੱਲ ਜਿਹੜੀ ਮੈਂ ਕਹਿ ਰਹੀ ਸੀ। ਇੰਟੈਂਸ਼ਨ ਦੇ ਵਿੱਚ ਤੁਸੀਂ ਇੱਕ ਥੋਟਸ ਦੇ ਰਹੇ ਹੋ, ਸੋ ਉਹਦੇ ਵਿੱਚ ਕਰਨਾ ਕੀ ਹੈ, ਅਸੀਂ ਰਿਫਲੈਕਟ ਕਰ ਲਿਆ ਜੋ ਅਸੀਂ ਪਿਛਲੀ ਵਾਰੀ ਵੀ ਕੀਤਾ ਸੀ, ਸਾਲ ਕਿਵੇਂ ਕੀ ਨਿਕਲਿਆ, ਕਿੱਥੇ ਗਲਤੀ ਹੋਈ, ਕੀ ਹੋਇਆ, ਐਂਡ ਦੈਨ ਹੁਣ ਇੱਕ ਸਟੇਟਮੈਂਟ ਬਣਾ ਲਓ ਜੋ ਵੀ ਅਸੀਂ ਆਪਸ ਸ਼ੇਅਰ ਕਰ ਰਹੇ ਹਾਂ ਨਾ। ਇੱਕ ਤਾਂ ਇਹ ਵੀਡੀਓ ਅੱਛਾ ਹੈ ਰਿਮਾਇੰਡ ਕਰਨ ਨੂੰ ਕਿ ਕੀ ਕਰਨਾ ਚਾਹੁੰਦੇ ਹਾਂ, ਬਾਕੀ ਇੱਕ ਸਟੇਟਮੈਂਟ ਬਣਾ ਲਓ ਵਿਚ ਵਿਲ ਹੈਲਪ ਯੂ ਟੂ ਪਲੈਨ ਯੋਰ ਐਫਰਟਸ। ਹੁਣ ਜਿਵੇਂ ਅਸੀਂ ਗੱਲ ਕਰ ਰਹੇ ਸੀ ਐਕਸ਼ਨ ਅਤੇ ਐਫਰਟਸ ਦੀ, ਉਹ ਹੈਲਪ ਕਰਨਗੇ। ਇੰਟੈਂਸ਼ਨ ਹੈਲਪਸ ਟੂ ਪਲੈਨ ਯੋਰ ਐਕਸ਼ਨਸ, ਇਹ ਮੇਰਾ ਕਹਿਣਾ। ਸੋ ਜ਼ਰੂਰ ਇੱਕ ਸਟੇਟਮੈਂਟ ਬਣਾ ਲਓ। ਲੈਟਸ ਸੀ ਹੋਰ ਕੀ ਕਹਿ ਰਹੇ ਨੇ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਅਰਵਿੰਦ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਕੀ ਹਾਲ ਚਾਲ ਨੇ ਤੁਹਾਡੇ? ਬਹੁਤ ਵਧੀਆ, ਬਹੁਤ ਵਧੀਆ, ਥੈਂਕ ਯੂ ਸੋ ਮਚ। ਨਵੇਂ ਸਾਲ ਦੀਆਂ ਵਧਾਈਆਂ। ਤੁਹਾਨੂੰ ਵੀ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਦੱਸੋ ਕੀ ਕਹਿੰਦੇ ਹੋ, ਅੱਜ ਕੀ ਸ਼ੇਅਰ ਕਰੋਗੇ? ਹਾਂਜੀ ਅਰਵਿੰਦ ਜੀ, ਤੁਸੀਂ ਟੌਪਿਕ ਤੇ ਬੜਾ ਵਧੀਆ ਲੈ ਕੇ ਆਉਂਦਾ, ਇੰਟੈਂਸ਼ਨਸ ਐਂਡ ਰੈਜ਼ੋਲਿਊਸ਼ਨਸ ਨਾ। ਰੈਜ਼ੋਲਿਊਸ਼ਨਸ ਤੇ ਬਹੁਤ ਔਖੀਆਂ ਹੈਗੀਆਂ ਨਾ, ਤੇ ਬਦਨਾਮ ਹੈਗੀਆਂ। ਆਈ ਨੋ, ਯੂ ਆਰ ਰਾਈਟ, ਪੂਰੀਆਂ ਹੀ ਨਹੀਂ ਹੁੰਦੀਆਂ ਹੈਗੀਆਂ। ਆਈ ਨੈਵਰ ਹੈਵ ਐਨੀ ਰੈਜ਼ੋਲਿਊਸ਼ਨਸ ਐਨੀ ਮੋਰ ਨਾ, ਤੇ ਲੇਕਿਨ ਤੁਸੀਂ ਬਹੁਤ ਖੂਬਸੂਰਤ ਕਿਹਾ ਹੈਗਾ ਕਿ ਇੰਟੈਂਸ਼ਨਸ, ਯੂ ਨੋ, ਇੰਟੈਂਸ਼ਨਸ ਦੇ ਇਵੈਂਚੁਅਲੀ ਬਿਕਮ ਕਮਿਟਮੈਂਟਸ, ਯੂ ਨੋ। ਸੋ ਜੇ ਹੁਣ ਇੰਟੈਂਸ਼ਨ ਦੀ ਕੋਈ ਥਾਟ ਆਈ ਆ, ਤੇ ਇਵੈਂਚੁਅਲੀ ਅਸੀਂ ਉਹਦੇ ਤੇ ਐਕਟ ਕਰਾਂਗੇ, ਤੇ ਉਹ ਸਾਡਾ ਕਰਮ ਬਣੇਗਾ ਤੇ ਉਹਦਾ ਰਿਜ਼ਲਟ ਮਿਲੇਗਾ। ਸੋ ਦੈਟ ਇਜ਼ ਸੋ ਬਿਊਟੀਫੁਲ ਨਾ। ਤੇ ਲੇਕਿਨ ਯੂ ਨੋ, ਮੇਰੀ ਹੁਣ ਰੈਜ਼ੋਲਿਊਸ਼ਨ ਆਲ ਦਾ ਟਾਈਮ ਇਹੀ ਹੁੰਦੀ ਆ ਕਿ ਆਈ ਐਮ ਓਵਰ ਵੇਟ, ਮੈਂ ਕਿਸ ਤਰੀਕੇ ਨਾਲ ਵੇਟ ਲੂਜ਼ ਕਰਾਂ, ਬਟ ਆਈ ਐਮ ਨੈਵਰ ਏਬਲ ਟੂ ਲੂਜ਼ ਵੇਟ ਬਿਕਾਜ਼ ਐਵਰੀ ਡੇ ਆਈ ਐਮ ਕੁਕਿੰਗ, ਆਈ ਐਮ ਵਰਕਿੰਗ 5 ਡੇਜ਼, ਇਵਨ ਦੈਨ ਆਈ ਐਮ ਕੁਕਿੰਗ 5 ਡੇਜ਼ ਅ ਵੀਕ, 6 ਡੇਜ਼ ਅ ਵੀਕ। ਤੇ ਅੱਜ ਹੁਣ ਮੈਂ ਸਾਗ ਬਣਾਇਆ, ਫੇੜੀਆਂ ਬਣਾਈਆਂ, ਕਰੇਲੇ ਬਣਾਏ, ਹਾਊ ਇਟ ਇਜ਼ ਗੋਇੰਗ ਟੂ ਹੈਪਨ ਦੈਟ ਆਈ ਐਮ ਨਾਟ ਗੋਇੰਗ ਟੂ ਈਟ ਇਟ, ਯੂ ਨੋ। ਸੋ ਇਟ ਇਜ਼ ਸੋ ਡਿਫਿਕਲਟ, ਇਟ ਇਜ਼ ਸੋ ਡਿਫਿਕਲਟ, ਸੋ ਆਈ ਡੋਨਟ ਮੇਕ ਐਨੀ ਰੈਜ਼ੋਲਿਊਸ਼ਨ ਐਨੀ ਮੋਰ। ਬਹੁਤ ਵਧੀਆ, ਨਹੀਂ ਨਹੀਂ ਨਹੀਂ, ਰੁਕੋ, ਹੋਲਡ ਔਨ, ਦਿਸ ਇਜ਼ ਪਰਫੈਕਟ, ਕਿਉਂਕਿ ਦਿਸ ਇਜ਼ ਦਾ ਟੌਪ ਮੋਸਟ ਰੈਜ਼ੋਲਿਊਸ਼ਨ ਔਰ ਇੰਟੈਂਸ਼ਨ ਆਫ ਐਵਰੀਬਡੀ ਕਿ ਜੀ ਅਸੀਂ ਵੇਟ ਲੂਜ਼ ਕਰਨਾ ਹੈ। ਹਾਂਜੀ, ਠੀਕ ਹੈ। ਰਾਦਰ ਦੈਨ ਇਸ ਫੋਕਸ ਤੇ ਕਿ ਵੇਟ ਲੂਜ਼ ਕਰਨਾ ਹੈ, ਤੁਸੀਂ ਹੈਲਦੀ ਲਿਵਿੰਗ ਤੇ ਅਗਰ ਕਰਦੇ ਹੋ ਔਰ ਕਹਿੰਦੇ ਹੋ ਕਿ ਆਈ ਡਿਜ਼ਰਵ ਬੈਟਰ, I deserve you know, better. You are talking about that because you are a psychologist, you know, second, this is psychology talking. Okay, so I'm just saying ki let's put a little bit attention dusre paase. No, you are a psychotherapist, you know, you are doing psychotherapy on this already. Chalo, theek hai, jo bhi naam de do nu, but let's see if it works. Sada ki janda jo marzi hoye. So let's see if we say ke you know, I deserve better. ਮੈਨੂੰ ਹੈਲਦੀ ਐਵਰੀ ਮੋਰਨਿੰਗ, ਬਸ ਇੰਨੀ ਕਮਿਟਮੈਂਟ ਹੋਏ ਕਿ ਐਵਰੀ ਮੋਰਨਿੰਗ ਵੈਨ ਆਈ ਗੈਟ ਅਪ, ਮੈਂ ਇਹ ਸੋਚਣਾ ਕਿ ਮੈਂ ਹੈਲਦੀ ਰਹਿਣਾ ਔਰ ਹੈਲਥ ਵਾਸਤੇ ਕੀ ਕਰਨਾ। ਸੋ ਡੈਫੀਨੇਟਲੀ ਫਿਰ ਸਾਗ ਦੀ ਚਮਚ ਅੰਦਰ ਜਾਏਗੀ, ਕਟੋਰੀ ਨਹੀਂ ਜਾਏਗੀ। ਸੋ ਉਹ ਹੀ ਗੱਲ ਹੈ ਕਿ ਕਰਨਾ ਇੰਜੋਏ ਸਾਰਾ ਕੁਛ ਹੈ, ਬਟ ਦੈਨ ਯੂ ਹੈਵ ਟੂ ਕਿ ਮੇਰੇ ਸਰੀਰ ਨੂੰ ਕਿੰਨਾ ਚਾਹੀਦਾ, ਐਮ ਆਈ ਈਟਿੰਗ ਫੋਰ ਦਾ ਸੇਕ ਆਫ ਟੇਸਟ ਕਿ ਮੈਂ ਆਪਣੀ ਬੋਡੀ ਨੂੰ ਨਰਿਸ਼ ਕਰ ਰਹੀ ਹਾਂ। ਸੋ ਉਸ ਹਿਸਾਬ ਨਾਲ ਅਗਰ ਅਸੀਂ ਸੋਚੀਏ ਤਾਂ ਮੈਨੂੰ ਇਹ ਇੰਟੈਂਸ਼ਨ ਬੈਟਰ ਲੱਗ ਰਿਹਾ ਰੈਜ਼ੋਲਿਊਸ਼ਨ ਤੋਂ, ਕਿਉਂਕਿ ਰੈਜ਼ੋਲਿਊਸ਼ਨ ਬਹੁਤ ਗੋਲ, ਇਟ ਇਜ਼ ਸੱਚ ਅ ਬੈਟਰ ਵਰਡ, ਇੰਟੈਂਸ਼ਨ ਇਜ਼ ਸੱਚ ਅ ਬੈਟਰ ਵਰਡ, ਲਾਈਕ ਯੂ ਥਿੰਕ ਅਬਾਊਟ ਸਮਥਿੰਗ ਐਂਡ ਦੈਨ ਯੂ ਪੁੱਟ ਅ ਰਿਐਕਸ਼ਨ ਟੂ ਇਟ, ਅਤੇ ਆਲਟੀਮੇਟਲੀ ਉਹਦਾ ਰਿਜ਼ਲਟ ਤੁਹਾਨੂੰ ਨਜ਼ਰ ਆਏਗਾ। ਇਟ ਇਜ਼ ਸੱਚ ਅ ਬਿਊਟੀਫੁਲ ਵਰਡ, ਐਂਡ ਡੈਫੀਨੇਟਲੀ ਨਾਲ ਇਹ ਵੀ ਹੈਗਾ ਕਿ ਜਦੋਂ ਤੁਸੀਂ ਗੋਲ ਤੇ ਬਹੁਤ ਫੋਕਸ ਕਰਦੇ ਹੋ ਨਾ, ਤੁਸੀਂ ਜਰਨੀ ਨਹੀਂ ਇੰਜੋਏ ਕਰਦੇ। ਹਾਂਜੀ ਬਿਲਕੁਲ ਜੀ, ਅਗਰ ਅਸੀਂ ਬਿਲਕੁਲ ਪਤਾ ਕੀ ਗੱਲ ਹੈਗੀ ਆ, ਮੇਰੀ ਇੱਕ ਇੰਟੈਂਸ਼ਨ ਹੈਗੀ ਆ, ਇਸ ਯਰ ਮੈਂ ਇੱਕ ਇੰਟੈਂਸ਼ਨ ਰੱਖੀ ਹੈਗੀ ਆ ਕਿ ਮੈਂ ਕਦੀ ਵੀ ਜਿੱਦਾਂ ਕਿ ਥੱਕਾ ਨਾ, ਅੱਕਾ ਨਾ, ਲਾਈਕ ਆਈ ਡੋਂਟ ਵਾਂਟ ਟੂ ਬੀ ਟਾਇਰਡ, ਲਾਈਕ ਯੂ ਨੋ, ਕਈ ਕਹਿੰਦੇ
ਆਈ ਮੈਂ ਥੱਕ ਗਈ, ਮੈਂ ਅੱਕ ਗਈ, ਆਈ ਡੋਂਟ ਵਾਂਟ ਟੂ ਬੀ ਲਾਈਕ ਦੈਟ, ਆਈ ਵਾਂਟ ਟੂ ਬੀ ਐਕਟਿਵ ਆਲ ਦਾ ਟਾਈਮ। ਦੇਖੋ ਉਹ ਪੋਸੀਬਲ ਨਹੀਂ ਹੈ, ਸੋ ਉਹਦੇ ਪਿੱਛੇ ਤੁਹਾਨੂੰ ਐਫਰਟ ਕੀ ਕਰਨੀ ਪਏਗੀ ਕਿ ਯੂ ਹੈਵ ਟੂ ਗਿਵ ਯੋਰ ਸੈਲਫ ਇਨਫ ਸਲੀਪ, ਇਨਫ ਰੈਸਟ, ਯੂ ਹੈਵ ਟੂ ਬੀ ਕਾਈਂਡ ਟੂ ਯੋਰ ਸੈਲਫ ਐਟ ਟਾਈਮਸ। 24/7 ਕੋਈ ਵੀ ਐਕਟਿਵ ਨਹੀਂ ਰਹਿ ਸਕਦਾ, ਸੋ ਯੂ ਹੈਵ ਟੂ ਬੀ ਕਿ ਹਾਂ ਮੈਂ ਆਪਣੇ ਆਪ ਨੂੰ ਟਾਈਮਲੀ ਫੈਸ਼ਨ ਤੇ ਅਲਾਓ ਕਰਾਂਗੀ ਕਿ ਮੈਂ ਬਸ ਕੁਛ ਨਾ ਕਰਾਂ, ਮੈਂ ਜਸਟ ਬੈਠਾ। ਸੋ ਦੈਟ ਵਿਲ ਹੈਲਪ ਯੂ ਟੂ ਪੁੱਟ ਯੋਰ ਐਨਰਜੀ ਜਦੋਂ ਤੁਹਾਨੂੰ ਚਾਹੀਦੀ ਹੈ। Yeah. Thank you so much. Thank you so much. Your idea was so nice. Thank you so much. Thank you so much. I know. ਜਦੋਂ ਅਸੀਂ ਇੱਕ ਦੂਜੇ ਨਾਲ ਗੱਲ ਕਰ ਰਹੇ ਹੁੰਦੇ ਆ ਨਾ, ਇਟਸ ਨਾਟ ਕਿ ਅਸੀਂ ਸਿਰਫ ਉਹਨਾਂ ਨੂੰ ਕਹਿ ਰਹੇ ਹਾਂ, ਅਸੀਂ ਸਾਰੇ ਆਪਣੇ ਵਾਸਤੇ ਵੀ ਇਹ ਕਰ ਰਹੇ ਹਾਂ। ਵੀ ਵਾਂਟ ਦੈਟ ਆਲ ਆਲਸੋ ਕਿ ਹਾਏ ਮੈਂ ਸਾਰਾ ਟਾਈਮ ਐਨਰਜੀ ਹੋਵੇ। ਜਿਵੇਂ ਮੈਂ ਆਪਣਾ ਇੱਕ ਗਾਣੇ ਦੀ ਗੱਲ ਕਰ ਰਹੀ ਹਾਂ, ਹਰ ਵੇਲੇ ਉਹ ਵਾਲਾ ਮਾਹੌਲ ਨਹੀਂ ਹੋ ਸਕਦਾ ਮੇਰੇ ਕੋਲ, ਉਹ ਤਾਂ ਹੀ ਹੋ ਸਕਦਾ ਅਗਰ ਮੈਂ ਕਦੀ ਕਦੀ ਮੂਮੈਂਟਸ ਉਹ ਲਵਾਂ ਜਦੋਂ ਮੈਂ ਕੁਆਇਟ ਹਾਂ, ਜਦੋਂ ਮੈਂ ਯੂ ਨੋ ਇਮੋਸ਼ਨ ਕੋਈ ਹੈਗੀ ਅਗਰ ਸੈਡ ਹੈ ਜਾਂ ਕੋਈ ਮੈਂ ਲੋਨਲੀ ਫੀਲ ਕਰ ਰਹੀ ਹਾਂ ਜਾਂ ਮੈਂ ਮਿਸ ਕਰ ਰਹੀ ਹਾਂ ਕੁਛ, ਯੂ ਨੋ ਮੋਮ ਨੂੰ ਮਿਸ ਕਰ ਰਹੀ ਹਾਂ, ਕੁਛ ਵੀ ਕਰ ਰਹੀ ਹਾਂ, ਫਿਕਰ ਕਰ ਰਹੀ ਹਾਂ, ਦੈਨ ਆਈ ਲੈਟ ਮਾਈ ਸੈਲਫ ਡੂ ਦੈਟ ਸੋ ਦੈਟ ਉਹ ਲਿੰਗਰ ਔਨ ਨਾ ਕਰੇ। ਯੂ ਗਿਵ ਯੋਰ ਸੈਲਫ ਟਾਈਮ, ਯੂ ਸਿੱਟ ਡਾਊਨ, ਪੌਜ਼ ਐਂਡ ਦੈਨ ਗੈਟ ਐਕਟਿਵ ਅਗੇਨ। ਸੋ ਲੈਟ ਮੀ ਸੀ ਕੀ ਕਹਿ ਰਹੇ ਨੇ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ? ਮੈਂ ਪਾਲ ਸਿੰਘ ਬੋਲ ਰਿਹਾ ਕੈਲੀਫੋਰਨੀਆ ਤੋਂ। ਥੈਂਕ ਯੂ ਸੋ ਮਚ ਫੋਰ ਕਾਲਿੰਗ, ਦੱਸੋ। ਅੱਜ ਦਾ ਤੁਹਾਡਾ ਟੌਪਿਕ ਬਹੁਤ ਇੰਟਰਸਟਿੰਗ ਹੈ ਜੀ, ਤੇ ਰੈਜ਼ੋਲੂਸ਼ਨ ਤੇ ਇੰਟੈਂਸ਼ਨ ਇਹ ਦੋਨੋਂ ਭੈਣ ਭਰਾ ਨੇ। ਬਿਲਕੁਲ ਬਿਲਕੁਲ। ਤੇ ਜੇ ਥੱਕੇ ਨਹੀਂ ਤੇ ਕਜ਼ਨ ਜ਼ਰੂਰ ਨੇ। ਸਹੀ ਹੈ, ਸਹੀ ਹੈ। ਰੈਜ਼ੋਲੂਸ਼ਨ ਤੇ ਕਿਸੇ ਵੀ ਉਮਰ ਦੇ ਵਿੱਚ ਛੱਡਣੇ ਨਹੀਂ ਚਾਹੀਦੇ ਜੀ ਜੀ, ਜ਼ਰੂਰ ਬਣਾਉਂਦੇ ਰਹਿਣਾ ਹਰ ਰੋਜ਼। ਰਾਤੀ ਸੌਣ ਲੱਗਿਆ ਕੋਈ ਰੈਜ਼ੋਲੂਸ਼ਨ ਸੋਚੋ, ਜਿਸ ਉਮਰ ਦੇ ਵਿੱਚ ਪੜਾਅ ਵਿੱਚ ਮੈਂ ਆ ਚੁੱਕਾ ਵਾਂ, ਉਹਦੇ ਵਿੱਚ ਗੁੱਡ ਰੈਜ਼ੋਲੂਸ਼ਨ ਹੀ ਸੋਚੋ। ਬਹੁਤ ਵਧੀਆ, ਹਾਂਜੀ। ਔਰ ਬੈਡ ਰੈਜ਼ੋਲੂਸ਼ਨ ਵੀ ਹੋ ਸਕਦੇ ਸੋਚੇ ਹੋਣਗੇ। ਬੈਡ ਕਿਹੜੇ ਹੋ ਸਕਦੇ ਆ? ਬੈਡ ਇਸ ਤਰ੍ਹਾਂ ਹੈ ਜੀ ਕਿ ਦਿਓਰ ਦਾ ਵਿਆਹ ਹੋ ਗਿਆ ਤੇ ਦਰਾਣੀ ਜਿਹੜੀ ਹੈਗੀ ਆ ਘਰ ਦੇ ਵਿੱਚ ਉਹ ਰੋਕ ਉਹਦਾ ਚੱਲ ਰਿਹਾ, ਜਠਾਣੀ ਦਾ ਰਾਤੀ ਰੈਜ਼ੋਲੂਸ਼ਨ ਹੈਗਾ ਵੀ ਇਹ ਬਹੁਤ ਹੋ ਰਹੀ ਹੈ ਤੇ ਇਹਦਾ ਕਿਸੇ ਤਰੀਕੇ ਦੇ ਨੂੰ ਅੱਜ ਸਵੇਰੇ ਨੀਚਾ ਦਿਖਾਣਾ। Yeah, we get you. Yeah. Other resolution hai, par intention good honi chahiye. Haan ji, bahut hi resolution. Right. Intention good is karke honi chahiye. Je ohde ch je kone khana banaya te ohde ch marcha paani hai te intention koi koi waste nahi diya. Sahi hai, bilkul. Aate is karke intention resolution koi bhi hove te intention good honi chahiye. Ji, bilkul bilkul. Main hun is 2020 de vich game ਕਹਿੰਦਾ ਇਸ ਸਾਲ ਨੂੰ ਮੈਂ ਤਾਂ 2020 ਦੀ ਤਰ੍ਹਾਂ ਖੇਡਾਂਗਾ ਤੇ ਮੇਰਾ ਤਾਂ ਰੈਜ਼ੋਲੂਸ਼ਨ ਇਸ ਉਮਰ 'ਚ ਹੈ ਕਿ ਆਪਣੀ ਭਾਗਵਾਨ ਨੂੰ ਨਾ ਖੁਸ਼ ਰੱਖਣਾ। ਓ ਦੈਟਸ ਅ ਗੁੱਡ ਵਨ। ਹਾਂ, ਤਾਂ ਦੂਜੀ ਗੱਲ ਇਹ ਹੈਗੀ ਹੈ ਕਿ ਰੈਜ਼ੋਲੂਸ਼ਨ ਹੁਣ ਤੁਸੀਂ ਜਿਵੇਂ ਕਿਹਾ ਵੀ ਸ਼ੇਅਰ ਕਰ ਲੈਣਾ, ਜੇ ਮੈਂ ਰੈਜ਼ੋਲੂਸ਼ਨ ਬਣਾ ਲਿਆ ਤੇ ਸਵੇਰੇ ਬਈ ਤੈਨੂੰ ਉਸ ਪਾਰਕ ਵਿੱਚ ਆਪਾਂ ਚੱਲਦਾ ਰਹਿਣਾ ਜਾਂ ਉੱਥੇ ਚੱਲਣਾ, ਸਵੇਰੇ ਉੱਠ ਕੇ ਤੁਹਾਡਾ ਜੋ ਮੂਡ ਨਹੀਂ ਠੀਕ ਜਾਂ ਕਿਸੇ ਕਰਕੇ ਕੁਝ ਹੋ ਗਈ, ਉਹ ਰੈਜ਼ੋਲੂਸ਼ਨ ਉਹਦੇ ਨਾਲ ਸ਼ੇਅਰ ਨਾ ਕਰੋ। ਉਹ ਭਾਈ ਸਿਆਣ ਹੁੰਦਿਆਂ ਦਾ ਜੇ ਤੁਸੀਂ ਨਹੀਂ ਲੈ ਕੇ ਜਾਣੇ ਉਹ ਤੁਹਾਡਾ ਰੈਜ਼ੋਲੂਸ਼ਨ ਬਣਾ ਦੇ। ਠੀਕ ਹੈ ਤੇ ਭਾਈ, ਤੇ ਮੈਂ ਤੇ ਇਹ ਕਹਿੰਦਾ ਜੀ ਸਵੇਰੇ ਉੱਠ ਕੇ ਰਾਸ਼ੀ ਫਲ ਦੇਖਣਾ ਬੰਦ ਕਰ ਦਿਓ। ਬਿਲਕੁਲ, ਮੇਰੀ ਉਮਰ 'ਚ ਮੈਂ 70+ ਆ, ਉਹ ਦੇਖਿਆ ਕਰੋ ਕਿ ਬੇਗਮ ਦਾ ਮੂਡ ਕਿਹੋ ਜਿਹਾ, ਘਰਵਾਲੀ ਦਾ ਮੂਡ ਕਿਹੋ ਜਿਹਾ ਜੀ ਜੀ, ਤੇ ਉਸ ਹਿਸਾਬ ਨਾਲ ਆਪਣਾ ਉਸ ਵਕਤ ਦੇ ਰੈਜ਼ੋਲੂਸ਼ਨ ਬਣਾਓ ਕਿ ਵੀ ਅੱਜ ਕੀ ਕਰਨਾ, ਇਸ ਤੋਂ ਬਚਣਾ ਕਿ ਇਹਨੂੰ ਕਿਵੇਂ ਕਰਨਾ। ਮੈਂ ਇਹ ਜ਼ਰੂਰ ਆਪਣੇ ਹਸਬੈਂਡ ਨੂੰ ਦਿਖਾਵਾਂਗੀ। ਨਹੀਂ ਜੀ, ਮੈਂ ਦੂਜੀ ਗੱਲ ਇੱਕ ਹੋਰ ਹੈ। ਹਾਂਜੀ, ਗੱਲ ਇਹ ਹੈ ਕਿ ਤੁਸੀਂ ਇਸ ਸਾਲ ਦਾ ਮੇਰਾ ਰੈਜ਼ੋਲੂਸ਼ਨ ਹੈਗਾ ਤੇ ਹੈਗਾ ਕਿ ਵੀ ਆਪਣੀ ਬੇਗਮ ਨੂੰ ਨਾਰਾਜ਼ ਨਹੀਂ ਕਰਨਾ, ਹਰ ਹਾਲਤ 'ਚ ਖੁਸ਼ ਰੱਖਣਾ। ਤੇ ਇਸ ਕਰਕੇ ਪਰ ਕਈ ਵਾਰੀ ਇਸ ਤਰ੍ਹਾਂ ਹੁੰਦਾ, ਉਹ ਕਹਿੰਦੀ ਜੀ ਇੱਕ ਟੰਗ ਖੜੇ ਹੋ ਜਾ ਜੀ, ਖੜੇ ਹੋ ਗਏ, ਹੁਣ ਉਹ ਕਹਿੰਦੇ ਜੀ ਦੂਜੀ ਟੰਗ ਵੀ ਚੁੱਕ ਲਓ। ਤਾਂ ਭਾਈ ਮੇਰਾ ਆਪਣਾ ਵੀ ਦਿਮਾਗ ਅਸੀਂ ਵਰਤੀਏ ਨਾ, ਤੇ ਅਸੀਂ ਡਿਗਣਾ ਹੀ ਡਿਗਣਾ। ਸਹੀ ਹੈ, ਸਹੀ ਹੈ। ਓਕੇ ਜੀ, ਥੈਂਕ ਯੂ, ਬਹੁਤ ਵਧੀਆ, ਥੈਂਕ ਯੂ ਸੋ ਮਚ, ਥੈਂਕ ਯੂ ਜੀ, ਥੈਂਕ ਯੂ। ਇਹ ਬੜਾ ਵਧੀਆ ਰੈਜ਼ੋਲੂਸ਼ਨ ਹੈ ਕਿ ਘਰਵਾਲੀ ਖੁਸ਼ ਤੇ ਸਾਰਾ ਜਹਾਨ ਖੁਸ਼। ਆਈ ਥਿੰਕ ਇਹ ਬਹੁਤ ਵਧੀਆ, ਸਾਨੂੰ ਸਾਰਿਆਂ ਨੂੰ ਆਪਣੇ ਯੂ ਨੋ ਪਾਰਟਨਰਸ ਨੂੰ ਇਹ ਦਿਖਾ ਲੈਣਾ ਚਾਹੀਦਾ। ਬਟ ਵਾਕਈ ਗੱਲ ਉਹ ਹੈ ਕਿ ਜਿਸ ਤਰ੍ਹਾਂ ਉਹਨਾਂ ਨੇ ਇਟਸ ਅ ਪਰਫੈਕਟ ਐਂਡਿੰਗ ਫੋਰ ਦ ਸ਼ੋਅ, ਬਟ ਉਹੀ ਜਿਵੇਂ ਮੈਂ ਸ਼ੁਰੂਆਤ ਕੀਤੀ ਸੀ ਕਿ ਬੜਾ ਫਨ ਫਿਲਡ ਸਾਡਾ ਹੋਏ, ਔਰ ਮੈਂ ਆਸ ਕਰਦੀ ਹਾਂ ਕਿ ਤੁਹਾਡਾ ਸਾਰਿਆਂ ਦਾ ਵੀ ਫਨ ਫਿਲਡ, ਇਹ ਇੰਟੈਂਸ਼ਨ ਨਾਲ ਨਾਲ ਜਿਹੜੀ ਜਿਹੜੀ ਇੰਟੈਂਸ਼ਨ ਤੁਹਾਡੀ ਹੈਗੀ ਹੈ ਜ਼ਰੂਰ ਤੁਸੀਂ ਉਹਦੇ 'ਤੇ ਐਫਰਟ ਪਾਓ, ਤੁਹਾਨੂੰ ਉਹਦੇ 'ਚ ਸਫਲਤਾ ਮਿਲੇ। ਬਟ ਨਾਲ ਨਾਲ ਹਰ ਸਮਾਂ ਹਰ ਘੜੀ
ਜਿਹੜੀ ਉਹ ਜੀਣ ਦੀ ਇੱਕ ਇੰਟੈਂਸ਼ਨ ਹੋਏ ਨਾ ਕਿ ਮੈਂ ਖੁਸ਼ ਰਹਿਣਾ, ਮੈਂ ਵਧੀਆ ਬਸ ਰਹਿਣਾ, ਸੋ ਉਹਦੇ 'ਚ ਰਿਲੀਜ਼ ਕਰਨੀ ਪਏਗੀ, ਨੈਗੇਟਿਵ ਥੋਟਸ ਨੂੰ ਰਿਲੀਜ਼ ਕਰਨਾ ਪਏਗਾ, ਇੱਕ ਐਫਰਟ, ਇੱਕ ਕੌਨਸ਼ੀਅਸ ਐਫਰਟ ਪਾਉਣੀ ਪਏਗੀ ਕਿ ਮੈਂ ਹਰ ਜਿਹੜੀ ਨੈਗੇਟਿਵ ਚੀਜ਼, ਜਿਹੜੀ ਨੈਗੇਟਿਵਿਟੀ ਹੈ ਨਾ ਕਿਸੇ ਨਾਲ, ਜਿਹੜੀ ਇਹਨਾਂ ਨੇ ਜਠਾਣੀ ਦਰਾਣੀ ਦਾ ਐਗਜ਼ਾਮਪਲ ਦਿੱਤਾ, ਵੀ ਭਾਵੇਂ ਇੰਨਾ ਕਲੀਅਰ ਤੁਹਾਡੇ ਦਿਮਾਗ 'ਚ ਨਹੀਂ ਆ ਰਿਹਾ ਕਿ ਹਾਂ ਉਹਦਾ ਨੁਕਸਾਨ ਹੋਏ, ਪਰ ਇੱਕ ਫ੍ਰਿਕਸ਼ਨ ਜੀ ਚੱਲ ਰਹੀ ਹੈ, ਇੱਕ ਚੱਲ ਰਹੀ ਹੈ ਕਿ ਕੁਛ ਮੈਨੂੰ ਨਾ ਪਸੰਦ ਨਹੀਂ ਆ ਰਿਹਾ। ਉਹ ਬੜਾ ਆਸਾਨ ਹੈ ਪਛਾਣਨਾ, ਕਿਉਂਕਿ ਜਦੋਂ ਅਸੀਂ ਕਿਸੇ ਹੋਰ ਬਾਰੇ ਮਾੜਾ ਸੋਚ ਰਹੇ ਹੁੰਦੇ ਹਾਂ, ਸਾਡੇ ਅੰਦਰ ਕੋਈ ਸੋਹਣਾ ਨਹੀਂ ਹੋ ਰਿਹਾ ਹੁੰਦਾ। ਸੋ ਦ ਮੋਮੈਂਟ ਤੁਹਾਨੂੰ ਲੱਗਦਾ ਅੰਦਰ ਚਿੱਤ ਨਹੀਂ ਵਧੀਆ ਹੋ ਰਿਹਾ, ਮਤਲਬ ਕੁਛ ਗੜਬੜ ਹੈ, ਸੋ ਉਹਨੂੰ ਸ਼ਿਫਟ ਕਰੋ। ਸੋ ਉਹ ਰਿਲੀਜ਼ ਕਰਨੀਆਂ ਨੈਗੇਟਿਵ ਜਿਹੜੀਆਂ ਇੰਟੈਂਸ਼ਨਸ ਹੈ, ਇੱਕ ਨੈਗੇਟਿਵ ਥੋਟਸ ਹੈ, ਉਹ ਬੜੀ ਜ਼ਰੂਰੀ ਹੈ ਟੂ ਹੈਵ ਦਿਸ ਪੋਜ਼ਿਟਿਵਿਟੀ ਜਿਹੜੀ ਕਿ ਹੁਣੇ ਇਹਨਾਂ ਨੇ ਸ਼ੇਅਰ ਕੀਤੀ ਹੈ। ਸੋ ਬਹੁਤ ਵਧੀਆ, ਆਈ ਥਿੰਕ ਸੁੱਖਾ ਲਾਸਟ ਗਾਣਾ ਉਹ ਵਾਲਾ ਤਾਂ ਬਣਦਾ, ਅਗਰ ਅਸੀਂ ਕਰ ਸਕਦੇ ਹਾਂ ਕਿ ਫਨ ਫਿਲਡ, ਯੂ ਨੋ। ਸੁੱਖਾ ਨਹੀਂ ਸੁਣ ਰਿਹਾ, ਇੰਨੀ ਦੇਰ 'ਚ ਅਸੀਂ ਕਾਲ ਲੈ ਲੈਂਦੇ ਹਾਂ। ਹੈਲੋ, ਹਾਂਜੀ, ਕੌਣ ਬੋਲ ਰਹੇ ਹੋ? ਹਾਂਜੀ, ਆਪਾਂ ਜਸਵੀਰ ਸਿੰਘ ਬੋਲ ਰਹੇ ਹਾਂ। ਜਸਵੀਰ ਸਿੰਘ ਜੀ, ਬੜਾ ਥੋੜਾ ਟਾਈਮ ਰਹਿ ਗਿਆ, ਦੱਸੋ ਕੀ ਕਹਿੰਦੇ ਹੋ ਕੁਇਕਲੀ। ਹਾਂਜੀ, ਉਹਨਾਂ ਨੇ ਸ਼ਾਇਦ ਪਹਿਲੀ ਵਾਰੀ ਫੋਨ ਕੀਤਾ ਸੀ, ਫੋਨ ਆਪੇ ਹੀ ਕੱਟ ਹੋ ਗਿਆ ਉਹਨਾਂ ਤੋਂ। ਸੋ ਹੋਪਫੁਲੀ ਅਸੀਂ ਕਿਸੇ ਹੋਰ ਵਾਰੀ ਉਹਨਾਂ ਨਾਲ ਗੱਲ ਕਰਾਂਗੇ, ਬਟ ਮੇਰੇ ਮਨ ਦੇ ਵਿੱਚ ਹੁਣ, ਯੂ ਨੋ, ਜੱਚਾ ਗਾਣੇ ਤੋਂ, ਔਰ ਖਾਸ ਤੌਰ 'ਤੇ ਲਾਸਟ ਜਿਹੜੀ ਕਾਲ ਅਸੀਂ ਲਈ ਹੈ ਕਿ, ਯੂ ਨੋ, ਮੌਜਾਂ ਮਾਰੋ, ਇੱਕ ਲਾਈਟਰ ਵੇਨ ਦੇ ਵਿੱਚ ਜ਼ਿੰਦਗੀ ਨੂੰ ਲੈਣਾ, ਉਹ ਬੜਾ ਜ਼ਰੂਰੀ ਹੈ। ਸੋ ਸਾਡਾ ਸ਼ੋਅ ਵਾਕਈ ਸੀਰੀਅਸ ਬਹੁਤ ਹੋ ਜਾਂਦਾ, ਕਿਉਂਕਿ ਅਸੀਂ ਇੱਕ ਕਮਿਟਮੈਂਟ ਵੀ ਕੀਤੀ ਹੋਈ ਹੈ ਕਿ ਜਿਸ ਕੋਈ, ਯੂ ਨੋ, ਕੋਈ ਸਿਚੁਏਸ਼ਨ ਆ ਰਹੀ ਹੋਏ ਉਹਨੂੰ ਅਸੀਂ ਗੱਲ ਸੁਣਨੀ ਹੈ, ਔਰ ਪਰਿਵਾਰ ਨਾਲ ਵਾਕਣ ਬੈਠ ਕੇ ਉਹਦਾ ਹੱਲ ਵੀ ਲੱਭਣਾ, ਉਹ ਕਿਸ ਸਿਚੁਏਸ਼ਨ 'ਚ ਹੈਗਾ, ਉਹਨੂੰ ਆਪਣੇ ਆਪ ਨੂੰ ਉਸ ਸਿਚੁਏਸ਼ਨ 'ਚ ਰੱਖ ਕੇ ਬਿਨਾਂ ਜੱਜਮੈਂਟਲ ਹੋਏ, ਬਿਨਾਂ ਉਹਨਾਂ ਨੂੰ ਜੱਜ ਕੀਤੇ, ਉਹਦੀ ਗੱਲ ਅਸੀਂ ਸੁਣਨੀ ਆ ਔਰ ਕੁਛ ਨਾ ਕੁਛ ਹੱਲ ਦੇਣਾ, ਉਹ ਵੀ ਹੈਗਾ। ਹੋਰ ਵੀ ਫੀਡਬੈਕ ਜ਼ਰੂਰ ਦਿਓ arvind@justbroadcasting.com 'ਤੇ। ਥੈਂਕ ਯੂ ਸੋ ਮੱਚ, ਸਾਰੇ ਵਧੀਆ ਇੰਟੈਂਸ਼ਨਸ ਰੱਖੋ, ਨੈਗੇਟਿਵ ਥੋਟਸ ਨੂੰ ਰਿਲੀਜ਼ ਕਰੋ, ਐਂਡ ਮੌਜਾਂ ਮਾਰੋ। ਅੱਜ ਵਾਸਤੇ ਇੰਨਾ ਹੀ, ਸਤਿ ਸ਼੍ਰੀ ਅਕਾਲ।